सत श्री अकाल, नमस्कार आदाब दर्शकों, मैं तुहाडा गुरलाल फिर हाजिर प्रोग्राम ओपन प्लेटफॉर्म लैके जस पंजाबी दे मंच तो दर्शकों पूरी मैं आपदे वालों आशा करदा कि तुसीं सारे ठीक ठाक होंगे। दर्शकों बहुत केसिस भी आए, आपां करोना महामारी ते गल भी कीती कल डॉक्टर धर्मवीर गांधी नाल, ते उस तो बाद अज मैं तुहानूं गल करना चाहुंदा कि जदों पिछले 2019 दे एंड च या 2020 दे शुरू दे विच जदों करोना महामारी हले पैर तरावा कर रही सी, सब तो पहला जिहड़ा निंदिया जाण वाला स्टेट सी कि उत्ते मिसमैनेजमेंट आ, उत्ते संभाले नहीं जा रहे, ओ सी अपने इंडिया दा महाराष्ट्र। खास करके जे आपां मुंबई सिटी दी गल करिए तां बहुत ही माड़े हालात पिक्चरां सामने आईयां सीगियां, पर दर्शको हालात पूरे कंट्री च हजे भी सही नहीं है। करीब करीब 276,000 तो उपर केस कल अबितले जो पिछले 24 घंटे दे विच आए ने। फिर भी आपां जे गल करिए बड़े महानगरां दी, चाहे दिल्ली लै लिए, मुंबई लै लिए, कलकत्ता लै लिए, बैंगलोर लै लिए, साडा जयपुर लै लिए, चंडीगढ़ लै लिए, दर्शको सारे तो बैटर सिचुएशन च जिहड़ी स्टेट या जिहड़ी सिटी निंदी जाण वाली सीगी कि असीं उत्थे मिसमैनेजमेंट आ जी, उत्थे हालात बहुत आउट ऑफ कंट्रोल आ, वो मुंबई सिटी सी, पर अज जे कंपेयर करिए, अज जे आपां कंपेयर करिए तां सारियां बिग सिटीज़ इंडिया दियां तो सब तो बैटर सिचुएशन च कोविड दे मायनियां नूं लैके देखिए तां हर बंदे नूं करीब करीब आशा दिती जा रही, और करीब करीब 25 तो 30 लाख बंदियां नूं वैक्सीन पूरी सिटी च लग गई, तो रोज़ाना लग रही है, बैड्स अवेलेबल ने, ऑक्सीजन अवेलेबल है। दर्शको इन्ने सारे आपा धापी दे विच एक वर्स्ट कंडीशन तो बेस्ट कंडीशन तक उभर के आना, यह स्ट्रोंग विल पावर चाहिए है, और खास करके जेडे इंचार्ज होंदे ने सिटीज़ के। अज मैं तुहाडे रूबरू कराऊंगा उस शख्सियत नूं जिहड़ा कि IAS ऑफिसर ते इंडिया दी सब तो वड्डी म्युनिसिपल कारपोरेशन दा कमिश्नर है, और मैनूं बड़ा माण हो रहा है कि वह बंदा, उस शख्सियत साडे होम टाउन श्री गंगानगर डिस्ट्रिक्ट नाल बिलोंग करदा पिछों। तो दर्शको मैं ये तुहाडे रूबरू जरूर कराऊंगा। मैं इस बंदे बारे इन्ना ही कह सकदा कि अलामा इकबाल साहब का एक शेर याद आ गया कि खुद को कर इतना बुलंद, खुद को कर इतना बुलंद कि हर तकदीर से पहले खुदा पूछे कि, हर तकदीर से पहले खुदा पूछे कि बोल तेरी रजा क्या है। मेरे कहन तो भाव दर्शको अब मैं तुहाडे रूबरू करन जा रहा हाँ BMC यानी कि बॉम्बे म्युनसिपल कारपोरेशन, जिन्हों हुण मुंबई कहिंदे आ, सब तो वड्डी कारपोरेशन इंडिया दे विच, म्युनसिपल कारपोरेशन दे कमिश्नर सरदार इकबाल सिंह चाहल ते पहला उन्हां दा स्वागत करांगे, तो उस तो बाद आपां क्वेश्चन पुछांगे कि उह किदां उभर के सिटी नूं बाहर लैके आए। बहुत बहुत स्वागत जी चाहल साहब, की हाल है जी तुहाडा? सत श्री अकाल जी, थैंक यू वेरी मच। पिंड दा की हाल है 12Z दा? एकदम फर्स्ट क्लास है जी, मेरा पिंड है चक 12Z जी, श्री गंगानगर डिस्ट्रिक्ट जी। जी सर, वेलकम तुहाडा साडे जस पंजाबी प्रोग्राम ओपन प्लेटफॉर्म दे मंच ते। सर जे मैं गल करां जी, एट द फर्स्ट फेस सर बिगेनिंग ऑफ 2020, एज मैटर फैक्ट मैं भी उसे सिटी सीगा कोई फरवरी मार्च दे महीने ते, उत्थे मुंबई दे विच बड़ी हॉट स्पॉट सी जी, उत्थे हर चीज़ कह रहे थे कि जे मुंबई मुंबई दे विच जे कंट्रोल हो गया तो पूरे इंडिया च कंट्रोल हो जाएगा, क्यों? क्योंकि डेंस पापूलेशन ते साधना दी कमी, क्योंकि बहुत ज़्यादा पापूलेशन सी। उदू बाद जिहड़ी तुसी उत्थे अपॉइंट होए ते चेंजेस आई, ते अज जे असी मुंबई सिटी नूं देख लीए तां जे आपां कंपेयर करिए हैदराबाद, दिल्ली, जयपुर, कोलकाता नालों किते बैटर सिचुएशन च है। तुसी मैनूं सिर्फ ये दसो कि यह तुहाडी विल पावर सी, या तुहानूं थापड़ा सी, या तुहाडी जिहड़ी आप दी सैल्फ डिटरमीनेशन सी कि मैं इस सिटी नूं इत्थों कढ के इत्थे लै जाऊंगा विद इन जिहड़े तुहाडे लिमिटेड रिसोर्सिस सी उहनां दे नाल, किद्दां होया जी? सत श्री अकाल जी, सब तो पहलां तां मैं थोड़ा जस टीवी दा धन्नवादी हाँ, तुसीं मैनूं अज एक मौका दित्ता हैगा साडी गल रखण दा जी। पिछले साल हिंदुस्तान च सब तो पहला 16 मार्च के आस पास पहला केस डिटेक्ट होया करोना का जी, और उस तो बाद 21 मार्च नूं असी महाराष्ट्र स्टेट ने लॉकडाउन किया
और फिर उस तो बाद 24 मार्च तो लैके 15 मई तक लगभग 5 हफ्ते पूरे इंडिया च लॉकडाउन हो गया सेगा। उस तो मैं BMC कमिश्नर काम नहीं कर रहा सेगा। और दर्शकों की इनफॉर्मेशन वास्ते, जिस तरह अमेरिका च कैलीफोर्निया च मेयर हुंदा हैगा जी, उस तरह वही पावर्स इत्थे म्यूनसिपल कमिश्नर नूं हुंदी है। जी मतलब कि तुसीं कह सकदे हो कि भी जिस तरह ਤੁਹਾਡੇ ਉੱਥੇ ਮੇਅਰ ਹੈਗਾ, ਉਸ ਤਰ੍ਹਾਂ ਇੱਥੇ ਮਿਊਂਸੀਪਲ ਕਮਿਸ਼ਨਰ ਇਜ਼ ਇਕੁਅਲ ਟੂ ਮੇਅਰ ਹੇਅਰ ਜੀ। ਸੋ ਸਭ ਪਾਵਰਾਂ ਉਹਨੂੰ ਇੱਥੇ ਪ੍ਰਦਾਨ ਕੀਤੀਆਂ ਗਈਆਂ ਹੈਗੀਆਂ। ਅਤੇ ਮੈਂ ਮਾਰਚ, ਅਪ੍ਰੈਲ ਔਰ ਮੇਅ ਦੇ ਫਸਟ ਵੀਕ ਤੱਕ ਮੈਂ ਪ੍ਰਿੰਸੀਪਲ ਸੈਕਟਰੀ ਅਰਬਨ ਡਿਵੈਲਪਮੈਂਟ ਡਿਪਾਰਟਮੈਂਟ ਸੀ ਗੌਰਮੈਂਟ 'ਚ ਮਹਾਰਾਸ਼ਟਰ ਦੀ। ਔਰ ਮੈਂ 1989 'ਚ IA ਸਿਲੈਕਟ ਹੋਇਆ ਸੀਗਾ। ਔਰ ਉਸ ਤੋਂ ਬਾਅਦ ਮੈਂ ਅਲੱਗ ਅਲੱਗ ਜਗ੍ਹਾ 'ਤੇ ਕੰਮ ਕੀਤਾ ਹੈਗਾ। ਮੈਂ ਮਤਲਬ ਕਿ ਜਦੋਂ ਮੈਂ ਸ਼ੁਰੂ ਕੀਤੀ IAS 89 ਸਿਲੈਕਟ ਹੋਣ ਤੋਂ ਬਾਅਦ, ਜੀ, ਔਰ ਮੈਂ ਬੜੀ ਯੰਗ ਏਜ 'ਚ IAS ਸਿਲੈਕਟ, ਫਸਟ ਟਾਈਮ ਸਿਲੈਕਟ ਹੋ ਗਿਆ ਸੀਗਾ। ਉਸ ਤੋਂ ਬਾਅਦ ਮੈਂ DC ਰਿਹਾ, ਫਿਰ ਕਮਿਸ਼ਨਰ ਰਿਹਾ। ਉਸ ਤੋਂ ਬਾਅਦ ਫਿਰ ਮੈਂ ਦਿੱਲੀ ਵੀ ਹੋਮ ਮਿਨਿਸਟਰ ਆਫ ਇੰਡੀਆ ਦਾ ਮੈਂ ਅਫਸਰ ਇਨ ਸਪੈਸ਼ਲ ਡਿਊਟੀ ਸੀਗਾ। ਉਸ ਤੋਂ ਬਾਅਦ ਫਿਰ ਮੈਂ ਇਰੀਗੇਸ਼ਨ ਸੈਕਟਰੀ ਸੀ, ਹੈਲਥ ਸੈਕਟਰੀ ਸੀ, ਮੈਡੀਕਲ ਏਜੰਸੀ ਸੈਕਟਰੀ ਸੀ, ਹਾਊਸਿੰਗ ਬੋਰਡ ਚੇਅਰਮੈਨ ਸੀ। ਉਸ ਤੋਂ ਬਾਅਦ ਫਾਈਨਲੀ ਉਦੋਂ ਮੈਂ ਅਰਬਨ ਡਿਵੈਲਪਮੈਂਟ ਦਾ ਪ੍ਰਿੰਸੀਪਲ ਸੈਕਟਰੀ ਸੀਗਾ। ਅਤੇ ਮਾਰਚ ਔਰ ਅਪ੍ਰੈਲ 'ਚ ਕਰੋਨਾ ਅੱਗੋਂ ਫੈਲ ਗਿਆ ਪੂਰੇ ਮੁੰਬਈ 'ਚ। ਜੀ ਜੀ। ਔਰ ਤੁਹਾਨੂੰ ਯਾਦ ਹੋਏਗਾ ਕਿ ਸ਼ੁਰੂਆਤ ਹੋਈ ਕੇਰਲਾ ਔਰ ਮਹਾਰਾਸ਼ਟਰਾ ਤੋਂ। ਜੀ। ਉਹਦਾ ਕਾਰਨ ਇਹ ਸੀਗਾ ਕਿ ਪਿਛਲੇ ਸਾਲ ਸਾਡੇ 1 ਜਨਵਰੀ 2020 ਅਤੇ 22 ਮਾਰਚ 2020, ਇਹ ਜਦੋਂ ਅਸੀਂ ਫਲਾਈਟਾਂ ਬੰਦ ਕੀਤੀਆਂ ਬਾਹਰ ਦੀਆਂ ਆਉਣੀਆਂ ਇੰਡੀਆ 'ਚ, 2,70,000 ਬੰਦੇ ਬੰਬੇ ਲੈਂਡ ਕੀਤੇ। ਔਰ ਇਹ 2,70,000 ਜਿਹੜੇ ਬੰਦੇ ਆਏ, ਇਹ ਇਟਲੀ, ਇੰਗਲੈਂਡ, ਫਰਾਂਸ, ਜਰਮਨੀ, ਪੂਰੀ ਦੁਨੀਆ ਤੋਂ ਆਏ। ਸਭ ਤੋਂ ਪਹਿਲਾਂ ਇਹ ਕਰੋਨਾ ਉੱਥੋਂ ਇੰਪੋਰਟ ਹੋ ਗਿਆ। ਉਸ ਤੋਂ ਬਾਅਦ ਇਸ ਕਰਕੇ ਬਾਕੀ ਸਟੇਟਾਂ 'ਚ ਬਾਅਦ 'ਚ ਗਿਆ, ਪਰ ਪਹਿਲਾਂ ਬੰਬਈ 'ਚ ਆਇਆ ਕਰੋਨਾ। ਜੀ। ਔਰ ਉਸ ਤੋਂ ਬਾਅਦ ਮਾਰਚ ਅਪ੍ਰੈਲ 'ਚ ਇਹ ਅੱਗ ਬੂੰਹ ਫੈਲ ਗਿਆ। ਤੁਹਾਨੂੰ ਪਤਾ ਕਿ ਬੰਬਈ ਦੁਨੀਆ ਦੀ ਸਭ ਤੋਂ ਸੈਕਿੰਡ ਡੈਂਸ ਸਿਟੀ ਹੈਗੀ, ਜਿੱਥੇ ਡੈਂਸਿਟੀ ਆਫ ਪਾਪੂਲੇਸ਼ਨ ਬੜੀ ਹਾਈ ਹੈਗੀ। ਔਰ ਸਾਡੇ ਕਰੀਬ 90 ਲੱਖ ਆਬਾਦੀ ਸਲੰਮ ਏਰੀਆ 'ਚ ਰਹਿੰਦੀ ਹੈਗੀ 2 ਕਰੋੜ 'ਚੋਂ। ਔਰ ਦੇਸ਼ ਦੀ ਇਹ ਆਰਥਿਕ ਰਾਜਧਾਨੀ ਹੈ ਬੰਬਈ, ਦਾ ਫਾਈਨੈਂਸ਼ੀਅਲ ਕੈਪੀਟਲ ਆਫ ਦ ਕੰਟਰੀ। ਜੀ। ਔਰ ਜਦੋਂ 8 ਮਈ ਨੂੰ ਮੈਨੂੰ ਲਗਾਇਆ ਗਿਆ, ਉਸ ਟਾਈਮ ਦਰਾਵੀ ਜਿਹੜੀ 10 ਲੱਖ ਆਬਾਦੀ ਦੀ ਇੱਕ ਸਲੰਮ ਪੋਕਿਟ ਆ, ਉੱਥੇ ਅੱਗੋਂ ਫੈਲ ਗਿਆ ਸੀਗਾ। ਸੈਕਟਰੋਂ ਲੋਕੀ ਰੋਜ਼ ਪੋਜ਼ਟਿਵ ਹੋ ਰਹੇ ਸੀ ਔਰ ਬੜੇ ਮੌਤਾਂ ਹੋ ਰਹੀਆਂ ਸੀਗੀਆਂ। ਔਰ 8 ਮਈ ਨੂੰ ਅਚਾਨਕ ਫਿਰ ਸਰਕਾਰ ਨੇ ਇਹ ਫੈਸਲਾ ਲਿਆ ਕਿ ਜੇ ਮਿਊਂਸੀਪਲ ਕਮਿਸ਼ਨ ਬਦਲਿਆ ਜਾਵੇ ਔਰ ਨਿਆ ਬੰਦਾ ਲੈ ਕੇ ਆਇਆ ਜਾਵੇ, ਤਾਂ ਕਿ ਇਹ ਜਿਹੜੀ ਸਿਚੁਏਸ਼ਨ ਹੈ ਕੰਟਰੋਲ ਹੋ ਸਕੇ। ਜੀ। ਤੋ ਮੈਨੂੰ ਉਹਨਾਂ ਨੇ ਫਿਰ, ਸਰਕਾਰ ਨੇ ਮੈਨੂੰ ਸ਼ਾਮ ਨੂੰ 7 ਵਜੇ ਆਰਡਰ ਦਿੱਤੇ ਕਿ ਮੈਂ ਇਮੀਡੀਏਟਲੀ ਜਾ ਕੇ ਐਜ਼ ਏ ਮਿਊਂਸੀਪਲ ਕਮਿਸ਼ਨਰ ਟੇਕ ਓਵਰ ਕਰ ਲਾਂ। ਔਰ ਟੇਕ ਓਵਰ ਕਰਨ ਤੋਂ ਬਾਅਦ ਮੇਰੇ ਜਿਹੜੇ ਮੁੱਖ ਮੰਤਰੀ ਹੈ ਮਾਨਯੋਗ ਉਧਵ ਠਾਕਰੇ, ਸਰ ਜੀ, ਉਹਨਾਂ ਨੇ ਮੈਨੂੰ ਫੋਨ ਕੀਤਾ। ਉਹ ਕਹਿੰਦੇ ਜੈਲ, ਇਹ ਹੁਣ ਆਰ ਪਰ ਦੀ ਲੜਾਈ ਹੈ, ਔਰ ਜੇ ਜਿੱਤ ਹੋਈ ਤਾਂ ਤੇਰੀ ਜਿੱਤ ਹੋਊਗੀ, ਔਰ ਜੇ ਹਾਰ ਹੋਈ ਤਾਂ ਮੇਰੀ ਹਾਰ ਹੋ। ਜੀ। ਸੋ ਮੈਂ ਉਦੋਂ ਆਪਣੀ ਆਤਮਾ ਨਾਲ ਇੱਕ ਵਾਅਦਾ ਕੀਤਾ। ਜੀ ਜੀ ਜੀ। ਕਿ ਮੈਂ ਜਾਨ ਲਾ ਦੂੰਗਾ। ਪਰ ਉਸ ਤੋਂ ਬਾਅਦ ਅਸੀਂ 5 ਘੰਟਿਆਂ ਦੀ ਮੀਟਿੰਗ ਕੀਤੀ। ਉਸ ਟਾਈਮ 'ਚ ਕੋਈ ਬੰਦਾ ਇੱਕ ਦੂਜੇ ਨੂੰ ਮਿਲ ਕੇ ਤਿਆਰ ਨਹੀਂ ਸੀ, ਸਭ ਜ਼ੂਮ ਮੀਟਿੰਗਾਂ ਹੁੰਦੀਆਂ ਸੀਗੀਆਂ। ਮੈਂ ਕਿਹਾ ਵੀ ਇਸ ਤਰ੍ਹਾਂ ਨਹੀਂ ਕੰਮ ਚੱਲੂਗਾ। 120 ਬੰਦੇ ਜਿਹੜੀ ਮੇਰੀ ਕੋਰ ਟੀਮ ਹੈ ਜੀ, ਉਹਦੀ 5 ਘੰਟੇ ਮੀਟਿੰਗ ਲਈ। ਔਰ ਤੁਹਾਨੂੰ ਪਤਾ ਹੈ ਕਿ BMC ਜਿਹੜਾ ਹੈਗਾ ਹਿੰਦੁਸਤਾਨ ਦੇ ਘੱਟੋ ਘੱਟ 20 ਸਟੇਟਾਂ ਤੋਂ ਵੱਡੀ ਵੱਡੀ ਇੱਕ ਬੋਡੀ ਹੈਗੀ। ਸਾਡਾ ਬਜਟ ਜਿਹੜਾ ਹੈਗਾ ਹਿੰਦੁਸਤਾਨ 20 ਸਟੇਟਾਂ ਤੋਂ ਜ਼ਿਆਦਾ ਬਜਟ ਹੈਗਾ। ਆਪਣੇ ਆਪ 'ਚ ਇੱਕ ਸਟੇਟ ਵਰਗਾ ਕੰਮ ਹੈ ਬੰਬਈ ਸ਼ਹਿਰ ਹੈਗਾ। ਜੀ ਜੀ। ਔਰ ਸਾਡੇ ਕੋਲ 1 ਲੱਖ ਤੋਂ ਉੱਪਰ ਕਰਮਚਾਰੀ ਕੰਮ ਕਰਦੇ ਆ BMC 'ਚ। ਔਰ ਸਾਡਾ 60,000 ਕਰੋੜ ਦਾ ਬਜਟ ਹੈ, ਵਿਚ ਇਜ਼ ਅਬਾਊਟ $8 ਬਿਲੀਅਨ। ਸੋ ਉਸ ਉਦੋਂ ਮੈਂ ਆਪਣੇ ਲੋਕਾਂ ਨੂੰ ਕਿਹਾ, ਮੈਂ ਕਿਹਾ ਦੇਖੋ ਹੁਣ ਘਰੇ ਬੈਠ ਕੇ ਕੰਮ ਨਹੀਂ ਚੱਲਣਾ। ਔਰ ਤੁਸੀਂ, ਮੈਂ ਉਹਨਾਂ ਨੂੰ ਕਿਹਾ ਆਈਬੋਲ ਟੂ ਆਈਬੋਲ ਕੰਟੈਕਟ ਕੀਤਾ 5 ਘੰਟੇ ਉਹਨਾਂ ਨੂੰ। ਮੈਂ ਆਖਿਆ ਵੀ ਹੁਣ ਆਪਾਂ ਇਹ ਵਾਇਰਸ ਨੂੰ ਚੇਸ ਕਰ ਮਗਰ ਪੈਣਾ ਇਹਦੇ। ਲੋਕ ਹੈਰਾਨ ਸੀਗੇ ਕਿ ਉਸ ਜ਼ਮਾਨੇ 'ਚ ਕੋਈ ਬੰਦਾ ਕਹੇ ਕਿ ਆਪਾਂ ਕਰੋਨਾ ਵਾਇਰਸ ਨੂੰ ਚੇਸ ਕਰਨਾ ਤਾਂ ਉਹਦਾ ਪਿੱਛਾ ਕਰਨਾ ਹੈ। ਜੀ। ਉਹ ਕੋਈ ਛੋਟੀ ਸਟੇਟਮੈਂਟ ਨਹੀਂ ਸੀਗੀ। ਔਰ ਉਹ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਸਵੇਰੇ ਮੈਂ PPE ਕਿੱਟ ਪਾ ਕੇ ਮੈਂ ਵੜ ਗਿਆ ਸਾਡੇ ਜਿਹੜੇ ICU ਸੀਗੇ ਹੋਸਪਿਟਲਾਂ ਦੇ, ਜਿੱਥੇ ਕੋਵਿਡ ਪੇਸ਼ੈਂਟ ਦੀ ਇਲਾਜ ਹੋ ਰਹੇ ਸੀਗੇ।
ਤੇ ਅਸੀਂ ਪਹਿਲੇ ਦਿਨ ਮੈਂ ਸਵੇਰੇ 9 ਵਜੇ ਸਾਡਾ ਇੱਕ ਬਹੁਤ ਵੱਡਾ ਨਾਇਰ ਹਸਪੀਟਲ ਹੈਗਾ ਜੀ ਜੀ 1500 ਬੈੱਡ ਚਾਲ ਦਾ ਸਾਹਿਬ ਮੈਂ ਸਾਡੇ ਦਰਸ਼ਕਾਂ ਨੂੰ ਇੱਕ ਚੀਜ਼ ਕਲੀਅਰ ਕਰਦਾ ਕਿ ਤੁਸੀਂ ਇਹ ਸਟੇਟਮੈਂਟ ਮੈਂ ਤੁਹਾਡੇ ਇੰਟਰਵਿਊਜ਼ ਦੇਖੀ ਸੀ ਪਹਿਲਾਂ ਵੀ ਦੇਖੀਆਂ ਹੋਈਆਂ ਤੁਸੀਂ ਇਹ ਕਹਿ ਰਹੇ ਹੋ ਕਿ ਜਦੋਂ ਲੋਕ ਘਰਾਂ ਦੇ ਵਿੱਚ ਤਾੜ ਦਿੱਤੇ ਗਏ ਸੀ ਘਰਾਂ ਦੇ ਆਪਦੇ ਆਪ ਨੂੰ ਲਕੋ ਰਹੇ ਸੀ ਕਿ ਅਸੀਂ ਬਾਹਰ ਨਹੀਂ ਨਿਕਲਣਾ ਉਸ ਟਾਈਮ ਤੁਸੀਂ ਇਹ ਸਟੇਟਮੈਂਟ ਦਿੱਤੀ ਕਿ ਕਰੋਨਾ ਸਾਨੂੰ ਲੱਭ ਰਿਹਾ ਪਰ ਮੈਂ ਨਿਕਲੂੰਗਾ ਆਪਦੀ ਟੀਮ ਦੇ ਨਾਲ ਤਾਂ ਮੈਂ ਕਰੋਨਾ ਨੂੰ ਲੱਭੂੰਗਾ ਵੀ ਕਿੱਥੇ ਆ ਇਟ ਵਾਸ ਅ ਵੈਰੀ ਬ੍ਰੇਵ ਸਟੇਟਮੈਂਟ ਔਰ ਤੁਸੀਂ ਕਰਕੇ ਵੀ ਦਿਖਾਇਆ ਚਲ ਸਾਹਿਬ ਸਾਨੂੰ ਨਾ ਸਿਰਫ ਤੁਹਾਡੀ ਇਜਾਜ਼ਤ ਨਾਲ ਇੱਕ ਜਾਂ 2 ਮਿੰਟ ਲਈ ਬ੍ਰੇਕ ਲਈ ਰੁਕਣਾ ਪੈ ਰਿਹਾ ਆਪਾਂ ਮਿਲਦੇ ਹਾਂ ਇਸੇ ਤਰ੍ਹਾਂ ਸਿਰਫ 1 ਜਾਂ 1.5 ਮਿੰਟ ਬਾਅਦ ਦਰਸ਼ਕੋ ਸਾਡੇ ਨਾਲ ਜੁੜੇ ਹੋਏ ਨੇ ਮਾਨਯੋਗ ਇਕਬਾਲ ਸਿੰਘ ਚਾਹਲ BMC ਕਮਿਸ਼ਨਰ ਤੇ ਆਪਾਂ ਉਹਨਾਂ ਨਾਲ ਬਾਕੀ ਦੇ ਕੁਐਸਚਨ ਬ੍ਰੇਕ ਤੋਂ ਬਾਅਦ ਜ਼ਰੂਰ ਪੁੱਛਾਂਗੇ ਤੁਸੀਂ ਇੱਦਾਂ ਹੀ ਬਣੇ ਰਹੋ ਜਸ ਪੰਜਾਬੀ ਦੇ ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਮੈਂ ਗੁਰਲਾਲ ਹਾਜ਼ਰ ਪ੍ਰੋਗਰਾਮ ਓਪਨ ਪਲੈਟਫਾਰਮ ਲੈ ਕੇ ਦਰਸ਼ਕੋ ਸਾਡੇ ਨਾਲ ਜੁੜੇ ਹੋਏ ਨੇ ਮਾਨਯੋਗ ਇਕਬਾਲ ਸਿੰਘ ਚਾਹਲ BMC ਕਮਿਸ਼ਨਰ ਚਾਹਲ ਸਾਹਿਬ ਤੁਸੀਂ ਬਹੁਤ ਸੋਹਣਾ ਐਲੈਬੋਰੇਟ ਕਰ ਰਹੇ ਹੋ ਤੁਸੀਂ ਕੰਟੀਨਿਊ ਰੱਖਿਓ ਪਰ ਮੈਂ ਇੱਕ ਕੁਐਸਚਨ ਐਡ ਕਰਨਾ ਚਾਹੁੰਦਾ ਉਹਦੇ ਵਿੱਚ ਉਹਦਾ ਮੈਨੂੰ ਇਹ ਦੱਸੋ ਕਿ ਚਾਹੇ ਫਸਟ ਸੈਕਿੰਡ ਫੇਜ਼ ਦੀ ਆਪਾਂ ਗੱਲਬਾਤ ਕਰਾਂਗੇ ਫਸਟ ਫੇਜ਼ ਦੇ ਵਿੱਚ ਵੀ ਵੱਡੇ ਸ਼ਹਿਰਾਂ ਦੇ ਵਿੱਚ ਤੁਸੀਂ ਉਹਨਾਂ ਵੱਡੇ ਸ਼ਹਿਰਾਂ ਨੂੰ ਛੱਡ ਦਿਓ ਜੇ ਆਪਾਂ ਸ਼ਹਿਰ ਦਾ ਸਾਈਜ਼ ਲਾਈਏ ਆਪਣੇ ਗੰਗਾਨਗਰ ਜਾਂ ਬਠਿੰਡਾ ਜਾਂ ਆਪਣਾ ਛੋਟੇ ਸ਼ਹਿਰ ਲਾ ਲਓ ਰੋਹਤਕ ਲਾ ਲਓ ਉੱਥੇ ਵੀ ਬੈੱਡ ਨਹੀਂ ਮਿਲ ਰਹੇ ਸੀ ਉੱਥੇ ਵੀ ਹਾਲਾਤ ਖਰਾਬ ਸੀ ਮੈਂ ਫਸਟ ਫੇਜ਼ ਦੀ ਗੱਲ ਕਰ ਰਿਹਾ ਹਾਊ ਆਰ ਯੂ ਮੈਨੇਜਿੰਗ ਟੂ ਗੈਟ ਬੈੱਡਸ ਫੋਰ ਐਵਰੀਬਾਡੀ ਅਤੇ ਉਹਦੇ ਰਿਸੋਰਸ ਕਿੱਦਾਂ ਉਪਲਬਧ ਕਰਾ ਰਹੇ ਸੀ ਕੰਟੀਨਿਊ ਰੱਖਿਓ ਇਸ ਕੁਐਸਚਨ ਦਾ ਆਨਸਰ ਜੋ ਤੁਸੀਂ ਕਹਿ ਰਹੇ ਸੀ ਉਸ ਤੋਂ ਬਾਅਦ ਹਾਂਜੀ ਤਾਂ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਸਵੇਰੇ ਅਸੀਂ ICU ਵਿੱਚ ਵੜ ਗਏ ਸਾਰੇ ਡਾਕਟਰ ਅਸੀਂ ਸਾਰੇ ਪੇਸ਼ੈਂਟਸ ਡਾਕਟਰਸ ਵਾਰਡ ਬੋਏ ਨਰਸਾਂ ਨਾਲ ਸੀ 53 ਮਿੰਟ ਮੈਂ ਕੋਵਿਡ ਦੇ ICU ਵਿੱਚ ਰਿਹਾ ਇਹ ਮੈਸੇਜ ਕਰ ਲਿਆ ਮੇਰੇ 1 ਲੱਖ ਬੰਦਿਆਂ ਨੂੰ ਕਿ ਡਰਨਾ ਨਹੀਂ ਉਸ ਤੋਂ ਬਾਅਦ ਅਸੀਂ ਉਦੋਂ 2300 ਕੰਟੇਨਮੈਂਟ ਜ਼ੋਨ ਬਣਾਏ ਹੋਏ ਸੀ ਬੰਬੇ ਸਲਮਸ 'ਚ ਜਿੱਥੇ ਕਿ ਲਗਭਗ 1 ਕਰੋੜ ਬੰਦਾ ਸਫ਼ਰ ਕਰ ਰਿਹਾ ਸੀਗਾ ਮੈਂ ਸਿੱਧਾ ਇੱਕ ਸਲਮ 'ਚ ਗਿਆ ਧਾਰਾਵੀ ਜਿਹੜੀ ਏਸ਼ੀਆ ਦੀ ਬਿਗੇਸਟ ਸਲਮ 'ਚ 10 ਲੱਖ ਉੱਥੇ 2.3 ਸਕੇਅਰ ਕਿਲੋਮੀਟਰ 10 ਲੱਖ ਬੰਦਾ ਰਹਿੰਦਾ ਹੈਗਾ ਜੀ 2,34,000 ਬੰਦੇ ਪਰ ਸਕੇਅਰ ਕਿਲੋਮੀਟਰ ਹੈਗੇ ਦ ਮੋਸਟ ਡੈਂਸ ਪਾਕਟ ਇਨ ਦ ਵਰਲਡ ਉੱਥੇ ਮੈਂ 5 ਕਿਲੋਮੀਟਰ ਲੰਬਾ ਮਾਰਚ ਕੀਤਾ ਮੇਰਾ ਕੁਐਸਚਨ ਹੈ ਮੈਂ ਤੁਹਾਡੀ ਵੀਡੀਓਜ਼ ਵੀ ਦੇਖੀਆਂ ਮੈਂ ਧਾਰਾਵੀ ਗਿਆ ਹੋਇਆ 1 ਜਾਂ 2 ਵਾਰ ਉੱਥੇ ਪਤਾ ਹੀ ਨਹੀਂ ਲੱਗਦਾ ਕਿ ਐਂ ਜਾ ਕੇ ਤੇ ਵਾਪਸ ਕਿੱਦਾਂ ਆਉਣਾ ਤੁਸੀਂ ਐਜ਼ ਅ ਕਮਿਸ਼ਨਰ ਸੀਗੇ ਔਰ ਐਡੇ ਸੰਕਟ ਦੇ ਟਾਈਮ ਤੁਹਾਨੂੰ ਪਤਾ ਸੀਗਾ ਕਿ ਤੁਸੀਂ ਕਰੀਬ ਕਰੀਬ ਅੱਗ ਨਾਲ ਖੇਲ ਰਹੇ ਹੋ ਤੇ ਉਹ ਕਿੱਦਾਂ ਮੈਨੇਜ ਕੀਤਾ ਜੀ ਸਾਰਾ ਕੁਝ ਦੋ ਤਿੰਨ ਕੁਐਸਚਨ ਸੌਰੀ ਮੈਂ ਤੁਹਾਨੂੰ ਵਿੱਚੋਂ ਸਟਾਪ ਕੀਤਾ ਹਾਂਜੀ ਉਦੋਂ ਮੈਂ ਪਹਿਲਾਂ ਹੀ ਮੈਂ ਆਪਣੇ ਆਤਮਾ ਨੂੰ ਕਿਹਾ ਸੀ ਕਿ ਮੈਂ ਜਾਨ ਲਾ ਦੂੰਗਾ ਸੋ ਅਸੀਂ 5 ਕਿਲੋਮੀਟਰ ਦਾ ਮਾਰਚ ਕੀਤਾ ਔਰ ਉਹ ਮਾਰਚ ਕਰਨ ਤੋਂ ਬਾਅਦ ਸਾਡਾ 50,000 ਬੰਦਾ ਜੀ ਸਲਮ 'ਚ ਵੜ ਗਿਆ ਔਰ ਅਸੀਂ ਕੀ ਕੀਤਾ ਕਿ ਜਿਹੜੇ ਘਰ 'ਚ ਅਸੀਂ ਘਰੇ ਘਰੇ ਟੈਸਟਿੰਗ ਸ਼ੁਰੂ ਕਰਤੀ ਜਿੱਥੇ ਪੋਜ਼ਿਟਿਵ ਬੰਦਾ ਆ ਗਿਆ ਅਸੀਂ ਉਹਦੇ 15-15-20 ਰਿਸ਼ਤੇਦਾਰ ਘਰ ਦੇ ਬੰਦੇ ਚੱਕ ਲੈਂਦੇ ਸੀਗੇ ਬੱਸਾਂ 'ਚ ਪਾਉਂਦੇ ਸੀ ਔਰ ਅਸੀਂ 182 ਹੋਟਲ ਸ਼ਹਿਰ ਦੇ 48,000 ਕਮਰੇ ਰੈਕੁਏਸ਼ਨ ਕਰ ਲਏ 3-star 4-star ਹੋਟਲਸ ਜੀ 10 ਦਿਨ ਰੱਖਦੇ ਸੀਗੇ 10 ਦਿਨ ਰੱਖਦੇ ਸੀ ਉਹਨਾਂ ਨੂੰ ਔਰ ਜੇ ਉਹ ਸਿੰਪਟਮ ਡਿਵੈਲਪ ਹੋ ਜਾਂਦੇ ਸੀ ਅਸੀਂ ਹਸਪੀਟਲ ਕਾਲ ਦਿੰਦੇ ਜੇ ਸਿੰਪਟਮ ਨਹੀਂ ਡਿਵੈਲਪ ਹੁੰਦੇ ਐਜ਼ ਹਾਈ ਰਿਸਕ ਕੰਟੈਕਟ ਵਾਪਸ ਉਹਨਾਂ ਨੂੰ ਸੈਨੇਟਾਈਜ਼ ਕਰਕੇ ਘਰਾਂ 'ਚ ਲਿਆਉਂਦੇ ਜੀ ਅਸੀਂ 30,000 ਬੰਦੇ ਹਰ ਹਫਤੇ ਮੂਵ ਕਰਨ ਲੱਗੇ 1.5 ਲੱਖ ਬੰਦਾ ਅਸੀਂ 5 ਹਫਤਿਆਂ 'ਚੋਂ ਬਾਹਰ ਕੱਢਤਾ ਉਸ ਤੋਂ ਬਾਅਦ ਉੱਥੇ ਪਬਲਿਕ ਟਾਇਲਟਸ ਹੈ ਜਿੱਥੇ 20-20 ਸੀਟਾਂ ਹੁੰਦੀਆਂ 200 ਬੰਦਾ ਰੋਜ਼ ਸ਼ੇਅਰ ਕਰਦਾ ਹੈ ਅਸੀਂ ਹਰ 2-2 ਘੰਟਿਆਂ ਬਾਅਦ ਸੈਨੇਟਾਈਜ਼ ਕਰਨਾ ਸ਼ੁਰੂ ਕਰਤੇ ਔਰ 60 ਦਿਨਾਂ 'ਚ ਮਤਲਬ 10 ਮਈ ਤੋਂ ਬਾਅਦ ਕਰੀਬ 14-15 ਜੁਲਾਈ ਨੂੰ WHO ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਚੇਅਰਮੈਨ ਦਾ ਪ੍ਰੈਸ ਕਾਨਫਰੰਸ ਆ ਗਈ ਸਾਡੀ ਉਹਨੇ ਤਰੀਫ ਕੀਤੀ ਕਿ ਅੱਜ ਦਰਾਵੀ 'ਚ ਕੋਰੋਨਾ ਖਤਮ ਕਰਤਾ ਅਸੀਂ ਜੀ ਔਰ ਉਸ ਤੋਂ ਬਾਅਦ ਅਸੀਂ ਦੁਨੀਆ ਦਾ ਪਹਿਲਾ ਸ਼ਹਿਰ ਬਣ ਗਿਆ ਇਵਨ ਇਹ ਯੂਰਪ ਅਫਰੀਕਾ ਵੀ ਫੈਸਿਲਿਟੀ ਹੈ ਨਹੀਂ ਜਿੱਥੇ ਅਸੀਂ ਪਹਿਲਾ ਸ਼ਹਿਰ ਜਿੱਥੇ ਅਸੀਂ ਕੋਰੋਨਾ ਦੀ ਜਿਹੜੀ ਪੋਜ਼ਿਟਿਵ ਰਿਪੋਰਟ ਹੈ ਉਹ ਟੈਸਟ ਰਿਪੋਰਟ ਅਸੀਂ ਲੈਬ ਤੋਂ ਪੇਸ਼ੈਂਟ ਕੋਲ ਜਾਣ ਨਹੀਂ ਦਿੰਦੇ ਡਾਇਰੈਕਟ ਈਮੇਲ ਦੇ ਜ਼ਰੀਏ ਜਾਂ SMS ਦੇ ਜ਼ਰੀਏ ਵੀ ਆਰ ਦ ਓਨਲੀ ਵਨ ਸਿਟੀ ਇਨ ਦ ਵਰਲਡ ਅੱਜ ਵੀ ਅਸੀਂ 6,90,000 ਇਸ ਤਰ੍ਹਾਂ ਦੀਆਂ ਰਿਪੋਰਟਾਂ ਡਾਇਰੈਕਟ ਲੈਬਾਂ ਤੋਂ ਖੁਦ ਲੈਂਦੇ ਹਾਂ ਜੀ ਔਰ ਸਾਡੇ ਮਿਲਟਰੀ ਵਾਂਗੂ 24 ਵਾਰ ਰੂਮ ਬਣੇ ਹੋਏ ਹੈ ਅਸੀਂ ਬੰਬਈ ਨੂੰ 24 ਸੈਂਚ ਵੰਡ ਦਿੱਤਾ ਹਰੇਕ ਵਾਰਡ 'ਚ ਵਾਰ ਰੂਮ ਬਣਾ ਉੱਥੇ 1,000 ਡਾਕਟਰ ਡਿਪਲੋਏ ਕੀਤੇ ਹੈਗੇ ਯੰਗ ਬੱਚੇ ਹੈਗੇ ਜਿਹੜੇ MBBS ਫਾਈਨਲ ਈਅਰ ਸੀਗੇ ਔਰ ਉਹ ਫੋਨ ਕਰਕੇ ਦੱਸਦੇ ਆ ਪੇਸ਼ੈਂਟ ਨੂੰ ਕਿ ਤੁਸੀਂ ਪੋਜ਼ਿਟਿਵ ਹੋ ਗਏ ਹੋ ਅਸੀਂ ਐਂਬੂਲੈਂਸ ਲੈ ਕੇ ਤੁਹਾਡੇ ਘਰੇ ਆ ਰਹੇ ਹਾਂ ਘਰੇ ਆ ਕੇ ਤੁਹਾਨੂੰ ਅਸੀਂ ਬੈੱਡ ਅਲੋਟ ਕਰਾਂਗੇ ਔਰ ਤੁਹਾਨੂੰ ਬੈੱਡ 'ਤੇ ਛੱਡ ਕੇ ਆਵਾਂਗੇ ਅਸੀਂ ਇਹਨੂੰ ਕਹਿੰਦੇ ਚੇਂਜ ਦ ਪੇਸ਼ੈਂਟ ਪਾਲਿਸੀ ਪੇਸ਼ੈਂਟ ਦੀ ਰਿਪੋਰਟ ਤੋਂ ਲੈ ਕੇ ਪੇਸ਼ੈਂਟ ਬੈੱਡ 'ਤੇ ਪਾਉਣ ਦਾ ਕੰਮ ਅਸੀਂ ਆਪ ਕਰਦੇ ਹਾਂ ਕਿਸੇ ਪੇਸ਼ੈਂਟ ਨੂੰ ਹਸਪੀਟਲ ਫੋਨ ਕਰਨ ਦੀ ਲੋੜ ਨਹੀਂ 2 ਕਰੋੜ ਦੀ ਆਬਾਦੀ ਦੇ ਸ਼ਹਿਰ 'ਚ ਕੀ ਬੈੱਡ ਹੈਗਾ ਕਿ ਹੈ ਨਹੀਂ ਜਦੋਂ ਮੈਂ ਜੁਆਇਨ ਕੀਤਾ ਸਾਡੇ ਕੋਲ 3,000 ਬੈੱਡ ਸੀਗੇ ਅੱਜ ਸਾਡੇ ਕੋਲ 1 ਲੱਖ ਬੈੱਡ ਹੈ ਵਾਹ ਵਾਹ ਮੈਂ ਦਰਸ਼ਕਾਂ ਨੂੰ ਕਲੀਅਰ ਕਰਦਾ ਕਿ ਚਾਲ ਸਾਹਿਬ ਇਹ ਕਹਿ ਰਹੇ ਕਿ ਅਸੀਂ ਕੋਈ ਪੋਰਟਲ ਦੇ ਜ਼ਰੀਏ ਕਿੱਦਾਂ ਜੋ ਵੀ ਟੈਸਟਿੰਗ ਕਰਦੇ ਸੀ ਉਹਦੀ ਰਿਪੋਰਟ ਅਸੀਂ ਆਪ ਖੁਦ ਲੈਂਦੇ ਸੀ ਜਿਹੜਾ ਪੇਸ਼ੈਂਟ ਜਿਹੜਾ ਵੀ ਕੋਈ ਬੰਦਾ
या साड़ी कोई भैन या कोई भी पॉजिटिव आता सी असी उन्हें कॉल करके कहते कि तू जिथे है बैठा रह तो असी जाके एंबूलेंस लैके जाके तो उन्होंने बैड अवेलेबल कराते ताकि इलाज हो सके तो उन्होंने फिर आइसोलेट करके जो ठीक होंगे घर भेज भेजा जाता सी एम आई राइट सर एब्सोल्युटली असं की करते हैं कि 0000 आवर्स टू 2359 आवर्स जो स्वैग हम इकट्ठे किए जाते हज़ार वो सानू रात को 12 बजे और सवेरे 6 बजे दो लाइन लिस्ट आ गई ऑनलाइन कि बंदे शहर पॉजिटिव हो गए और 2 करोड़ बंद केड़े बंदे 1000 2000 3000 पॉजिटिव हो गए है साढ़े अलावा पेशेंट को पता नहीं लगता सेगा और अगले दिन सवेरे 8 बजे असी साडा सिस्टम जो सॉफ्टवेयर सिस्टम हैगा वो इन 24 हिस्सों लिस्ट में पाड़ दिता सेगा थोड़े एड्रैस कहड़ा हैगा थोड़े लोकल वार्ड से वो लिस्ट चली जाती सी 10-10 डैशबोर्ड लगे हुए थे 10-10 डॉक्टर से समझो कि 1000 बंद की लिस्ट आई और 24 वार्डा वंडी गई तो 1 वार्ड 40 आए और हरेक डैशबोर्ड से सिर्फ 10 डैशबोर्ड 4 ही आए एक डॉक्टर ने सिर्फ 4 बैड अलॉट करते कि पूरा शहर की 1000 लिस्ट मुक्की और असं 240 एंबूलेंस हाँ 1000 डॉक्टर रियल टाइम ऑनलाइन इंटीग्रेट डैशबोर्ड जिते हज़ार बैड है DCH हॉस्पिटल बैड वेंटिलेटर बैड्स असी 11-11 हज़ार बंदे साढ़े को रोज पॉजिटिव आते रहे हैं सैकेंड वेव पास के बैड की कमी नहीं होने देती असं जी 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 एंड दैन चल साहब मैं अगेन मैं बड़ा सरप्राइज है थोड़ी स्टडी भी की मुंबई के मैं सोचता भी उन्होंने घर बह के धारा भी सो तुसी किद्दां मैनेज किया कि यार मैं आ जाके इन्ने नंबर मैं किसी ने डिसरिस्पैक्ट नहीं करे कि इन्ने नंबर मकान मैं कहूँगा तो तुसी किद्दां उन्हों मैं वो लाइंड अप किद्दां किया उस चीज़ नूं कि यार इत्थे जाके वो बंदा लभदा उस जमाने ना वैक्सीन सी ना दवाइयां सीगियां जी जी असी ये फॉर्मूला किया कि असी ये पिछा करांगे वायरस दा ते असी सर्विलेंस नाल ही वायरस नूं खत्म कर देंगे वो इस तरह किया जिवें असी जदों 1.5 लाख बंदा 5 हफ्तों च असी चक के 4-स्टार होटलों फ्री ऑफ कॉस्ट पाता बोर्डिंग लॉजिंग फ्री 4-स्टार होटल असी सैकड़ों करोड़ खर्चा किया और जोड़े बेचारे गरीब बंदे से स्लम च रेंदे से खुश होकर 4-स्टार होटलों जाते हैं जो जिंदगी कदम सोचा नहीं असं 4-स्टार होटलों रहेंगे 10-10 दिन फ्री ऑफ कॉस्ट और बाथरूमों से असी वायरस डिस्ट्रॉय करता हर 2-2 घंटे सैनिटाइज करके ये की हुआ जो 1.5 लाख बंदे शिफ्ट किए असी वो ना पिछे रह जाते तो हम 15 लाख बंद उन्होंने होर पॉजिटिव कर देना से असी उन्होंने असी उन्हों का चेन ब्रेक करती उनको ना डिसकनैक्ट करता वायरस तो उन्होंने और जेडे जिथे जिथे वायरस मिलता से उत्थे असी सैनिटाइज करके घर सील कर देंगे सके ये की होता है कि ये चीज़ की वायरस पॉलिसी इतनी कामयाब हुई है कि साडा इत्थे कॉपीराइट हैगा दुनिया च कि एको ही शहर से दुनिया च जिथे किसी ने सोचा कि असी वायरस का पिछा करांगे वायरस साडा पिछा नहीं करूगा राइट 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 चल साहब बड़ी तुहानू मेंटल सपोर्ट मिली होनी है उन्हां बंदियां दी जिहड़े विचारे कदे सोच भी नहीं सकदे कि असी 4-स्टार होटल्स जावांगे खास करके जदों विचारे बीमार पए ने तो उन्हां नूं चक के 4-स्टार होटल्स लै गए उन्हां दा इलाज कराया उन्हां दा मकान सैनिटाइज किया तो बड़ी मेंटल सपोर्ट तुहानू वैसे ही बहुत मिली होनी है तो लोगों का आपे जी करदा होणा कि असी दसीए कि साडे घर प्रॉब्लम है सानू शिफ्ट करो इत्थों एनीवे चल साहब सैकेंड क्वेश्चन मेरा ये है उस तो बाद वाला कि फस्ट फेज किसी ना किसी तरह तुसीं हैंडल कर लिया होई नहीं बड़ी गल उहदे विच जिहड़ा तुसीं हर कंट्री नागरिक ते गौरमेंटां ओवेसलेपन नाल वध गईआं सीगीआं पर तुसीं इहो जिहा की कीता कि जदों सैकेंड फेज आया सैकेंड वेव आई जिहड़ी हुण चल रही है तुसीं पूरी कंट्री दे विच बैटर जॉब कर रहे हो मुंबई दे विच ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਜਦੋਂ ਸੈਕਿੰਡ ਵੇਵ ਸਾਡੇ ਕੋਲ ਇਸ ਟਾਈਮ ਅੱਜ ਸਵੇਰ ਤੱਕ 3,90,000 ਪੋਜ਼ਿਟਿਵ ਕੇਸ ਆਏ ਸਾਡੀ ਸੈਕਿੰਡ ਵੇਵ 10 ਫਰਵਰੀ ਨੂੰ ਸ਼ੁਰੂ ਹੋ ਗਈ ਸੀਗੀ ਲਗਭਗ 100 ਦਿਨ ਹੋ ਗਏ ਅੱਜ ਜੀ 3 ਲੱਖ ਬੰਦਿਆਂ 'ਚੋਂ ਸਿਰਫ 2,805 ਬੰਦੇ ਦੀ ਦੁਰਭਾਗਪੂਰਨ ਮੌਤਾਂ ਹੋਈਆਂ ਹੈਗੀਆਂ ਸਾਡਾ ਡੈਥ ਰੇਟ ਜਿਹੜਾ ਹੈਗਾ ਉਹ 0.7% ਹੈਗਾ ਜਿਹੜਾ ਮੈਂ ਕਲੇਮ ਕਰਦਾ ਹੈਗਾ ਵਰਲਡ ਦਾ ਲੋਵੈਸਟ ਡੈਥ ਰੇਟ ਹੈ ਦੁਨੀਆ ਦੇ ਕਿਸੇ ਸ਼ਹਿਰ 'ਚ ਤੋਂ ਸਾਡਾ ਡੈਥ ਰੇਟ ਲੋਵੈਸਟ ਹੈਗਾ ਵੀ ਹੈਵ ਦਾ ਲੋਵੈਸਟ ਡੈਥ ਰੇਟ ਇਨ ਦਾ ਵਰਲਡ ਦਿਸ ਇਜ਼ ਆਵਰ ਅਚੀਵਮੈਂਟ ਆਵਰ ਆਫ ਅ ਸਿਸਟਮ ਈਵਨ ਯੂਰਪ ਔਰ ਅਮਰੀਕਾ ਦੇ ਸ਼ਹਿਰ ਸਾਡਾ ਮੁਕਾਬਲਾ ਨਹੀਂ ਕਰ ਸਕਦੇ ਕਿ ਜੇ 1000 ਬੰਦਾ ਪੋਜ਼ਿਟਿਵ ਹੋਇਆ ਫਿਰ 7 ਮੌਤਾਂ ਹੋਈਆਂ ਜੀ 993 ਬੰਦੇ ਠੀਕ ਹੋ ਕੇ ਘਰੇ ਗਏ ਜੀ ਜੀ ਚਲ ਸਾਹਿਬ ਇੱਥੇ ਕੁਐਸਚਨ ਇਹਨਾਂ ਸਾਰੀਆਂ ਚੀਜ਼ਾਂ 'ਚੋਂ ਖੜਾ ਹੋ ਜਾਂਦਾ ਕਿ ਤੁਸੀਂ ਆਪਣੀ ਕੰਟਰੀ ਦੇ ਕਿਸੇ ਕੋਰਨਰ 'ਚ ਚਲੇ ਜਾਓ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਬਜਟ
ਤੁਸੀਂ ਕਹਿ ਰਹੇ ਹੋ ਕਿ ਅਸੀਂ ਫੋਰ ਸਟਾਰ ਹੋਟਲਸ 'ਚ ਬੰਦੇ ਸ਼ਿਫਟ ਕੀਤੇ, ਇੰਨੀਆਂ ਐਂਬੂਲੈਂਸਾਂ, 1000 ਤੋਂ ਉੱਪਰ ਜਿਹੜੇ ਡਾਕਟਰ ਅਸੀਂ ਅਵੇਲੇਬਲ ਰੱਖੇ, ਇਹਨਾਂ ਚੀਜ਼ਾਂ 'ਚ ਪੈਸਾ ਖਰਚ ਹੁੰਦਾ ਅਤੇ ਤੁਸੀਂ ਜਿਹੜਾ ਬਜਟ ਆ ਉਹਦੀ ਮੈਨੇਜਮੈਂਟ ਤੁਹਾਨੂੰ ਸਰਕਾਰ ਵੱਲੋਂ ਸੀ ਜਾਂ ਕੋਈ ਐਨ ਜੀ ਓਜ਼ ਤੁਹਾਡੀ ਸਪੋਰਟ ਕਰ ਰਹੀ ਸੀ? ਕਿਉਂਕਿ ਬਾਕੀ ਸ਼ਹਿਰਾਂ 'ਚ ਹੋ ਸਕਦਾ ਤੁਹਾਡੇ ਵਰਗੇ ਬੰਦੇ ਹੋਣ ਅਤੇ ਉਹਨਾਂ ਨੂੰ ਬਜਟ ਅਵੇਲੇਬਲ ਨਾ ਹੋਵੇ। ਇਹ ਤੁਹਾਡਾ ਬੜਾ ਅੱਛਾ ਸਵਾਲ ਹੈਗਾ, ਤੁਹਾਨੂੰ ਸੁਣ ਕੇ ਬੜੀ ਹੈਰਾਨੀ ਹੋਏਗੀ ਕਿ BMC ਹੈ, ਮੁੰਬਈ ਮਿਊਂਸੀਪਲ ਕਾਰਪੋਰੇਸ਼ਨ, ਇਹ ਪੂਰੀ ਏਸ਼ੀਆ ਦੀ ਰਿਚੈਸਟ ਬਾਡੀ ਹੈ। ਸਾਡਾ ਜਿਹੜੇ ਰਿਜ਼ਰਵਸ ਹੈਗੇ ਉਹ ਲਗਭਗ $12 billion ਹੈ, 82,000 crore ਸਾਡੇ ਕੋਲ FDI ਹੈ, ਕਿਉਂਕਿ ਇੰਡੀਆ ਫਾਈਨੈਂਸ਼ੀਅਲ ਕੈਪੀਟਲ ਹੈ, ਪੈਸੇ ਸਾਡੇ ਕੋਲ ਕਮੀ ਹੈ ਨਹੀਂ ਸੀ। ਪਰ ਮੈਂ ਇਕੱਲਾ ਬੰਦਾ ਸੀਗਾ, ਮਤਲਬ ਕਿ ਬੰਬਈ ਸ਼ਹਿਰ 'ਚ ਕਹਿ ਦਿਓ ਕਿ ਆਈ ਸਿੰਗਲ ਚੇਨ ਆਫ ਕਮਾਂਡ, ਪਰ ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਕੀ ਫੈਸਲਾ ਕਰਨਾ ਹੈ। ਪਤਾ ਇਸ ਕਰਕੇ ਅਸੀਂ ਇੰਨੇ ਫੈਸਲੇ ਲਏ ਕਿ ਅਸੀਂ ਟੋਟਲ 26 model ਬਣਾਏ ਹੈਗੇ, ਜਿਹੜੇ ਅਸੀਂ ਖੁਦ ਡਿਜ਼ਾਇਨ ਕੀਤੇ, ਖੁਦ ਅਸੀਂ ਉਹਨੂੰ ਕੰਸੀਵ ਕਰਕੇ ਇੰਪਲੀਮੈਂਟ ਕੀਤਾ ਔਰ ਕਾਮਯਾਬੀ ਪ੍ਰਾਪਤ ਕੀਤੀ, ਜਿਵੇਂ ਚੇਜ਼ ਦਾ ਵਾਇਰਸ ਪੋਲਿਸੀ, ਚੇਜ਼ ਦਾ ਪੇਸ਼ੈਂਟ ਪੋਲਿਸੀ, ਵਾਰਡ ਵਾਰ ਰੂਮਸ, ਫਿਰ ਜੰਬੋ ਹੋਸਪਿਟਲ ਬਣਾਏ ਅਸੀਂ। ਬੰਬੇ ਇੱਕੋ ਹੀ ਸ਼ਹਿਰ ਹੈਗਾ ਜਿੱਥੇ ਅਸੀਂ 7 ਰੜੇ ਮੈਦਾਨਾਂ 'ਚ ਅਸੀਂ ਹੋਸਪਿਟਲ ਖੜ੍ਹੇ ਕਰਦੇ ਹੈਗੇ, ਟੈਂਟ ਲਾ ਕੇ, 5-star ਟੈਂਟ ਲਾ ਕੇ, ਜਿੱਥੇ ICUs ਹੈਗੇ, ਵੈਂਟੀਲੇਟਰ ਹੈਗੇ, ਡਾਇਲਿਸਿਸ ਬੈਡਸ ਹੈਗੇ, 70% ਆਕਸੀਜਨ ਬੈਡਸ ਹੈਗੇ, ਅਸੀਂ 9,200 bed ਮੈਦਾਨਾਂ 'ਚ ਚਲਾ ਰੱਖੇ ਹੈ। ਔਰ ਇਹ ਜਿਹੜੇ ਜੰਬੋ ਹੋਸਪਿਟਲਸ ਹੈਗੇ ਅੱਜ ਵੀ ਚੱਲ ਰਹੇ ਹੈਗੇ ਔਰ ਅਸੀਂ 4 ਹੋਰ ਖੜ੍ਹੇ ਕਰ ਰਹੇ ਹਾਂ ਹੁਣ ਜੀ। ਉਹਦੇ ਕਰਕੇ ਅੱਜ ਇਹ ਜੰਬੋ ਹੋਸਪਿਟਲ 1,00,000 ਬੰਦਿਆਂ ਦਾ ਇਲਾਜ ਕਰਕੇ, ਲੋਕਾਂ ਨੂੰ ਠੀਕ ਕਰਕੇ ਘਰੇ ਪਹੁੰਚਾ ਚੁੱਕੇ ਜੀ। ਜੀ ਜੀ ਚੱਲ ਸਾਹਿਬ, ਬਹੁਤ ਸੋਹਣਾ ਤੁਸੀਂ ਕਲੀਅਰੀਫਿਕੇਸ਼ਨ ਦੇ ਰਹੇ ਹੋ ਅਤੇ ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਉਸ ਤੋਂ ਬਾਅਦ ਆਪਾਂ ਨੈਕਸਟ ਕੁਐਸਚਨ ਨਾਲ ਵੱਧਦੇ ਹਾਂ। ਦਰਸ਼ਕਾਂ ਨਾਲ ਬਣੇ ਹੋਏ ਨੇ BMC ਕਮਿਸ਼ਨਰ ਇਕਬਾਲ ਸਿੰਘ ਚਾਹਲ ਅਤੇ ਆਪਾਂ ਬਾਕੀ ਦੇ ਕੁਐਸਚਨ ਬਹੁਤ ਨੇ, ਤੁਸੀਂ ਵੀ ਕਾਲ ਕਰਕੇ ਆਪਦੇ ਕੁਐਸਚਨ ਇਹਨਾਂ ਨੂੰ ਪੁੱਛ ਸਕਦੇ ਹੋ। ਆਪਾਂ ਰੁਕਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਲਈ, ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ ਦੇ ਮੰਚ ਤੋਂ। ਆਪਣੇ ਨਾਲ ਜੁੜੇ ਹੋਏ ਨੇ ਮਾਨਯੋਗ ਇਕਬਾਲ ਸਿੰਘ ਚਾਹਲ, ਕਮਿਸ਼ਨਰ BMC ਮੁੰਬਈ ਤੋਂ। ਚਾਹਲ ਸਾਹਿਬ, ਕੁਐਸਚਨ ਬਹੁਤ ਨੇ ਪਰ ਆਪਣੇ ਨਾਲ ਕਾਲਰ ਜੁੜ ਗਏ, ਉਹਨਾਂ ਦਾ ਕੁਐਸਚਨ ਲੈ ਕੇ ਆਪਾਂ ਅੱਗੇ ਵੱਧਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਓਨਰ ਹੋ, ਸਰਦਾਰ ਅਮਰੀਕ ਸਿੰਘ ਜੀ ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਗੁਰਰਾਜ ਜੀ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਕਿ ਤੁਸੀਂ ਜੀ। ਬਹੁਤ ਬਹੁਤ ਵਧੀਆ ਗੁਰਲਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਕਿ ਤੁਸੀਂ ਅੱਜ ਇਹਨਾਂ ਨੂੰ ਨਾਲ ਲੈ ਕੇ ਆਏ ਜੇ। ਮੈਨੂੰ ਇੰਨੀ ਮਾਣ ਦੀ ਮਾਣ ਆ ਕਿ ਸਾਡੇ ਪਾਸ ਏਡੇ ਸਿਆਣੇ ਅਤੇ ਏਡੇ ਗਾਂ ਸੋਚਣ ਵਾਲੇ ਅਫਸਰ ਨੇ ਜਿਹੜੇ ਕਿ ਇੰਨੀ ਮਿਹਨਤ ਨਾਲ ਕੰਮ ਕਰਨ ਰਹੇ ਆ। ਆਈ ਐਮ ਰੀਅਲੀ ਪ੍ਰਾਊਡ ਟੂ ਸੀ ਹਿਮ ਐਂਡ ਲਿਸਨ ਹਿਸ ਅਚੀਵਮੈਂਟ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੋਲੀਟੀਕਲ ਐਡਵਾਈਸ ਦੇਣੀ ਚਾਹੀਦੀ, ਸਾਨੂੰ ਇਹੋ ਜਿਹੇ ਅਫਸਰ ਚਾਹੀਦੇ ਆ। ਮੈਂ ਅਰਦਾਸ ਕਰਦਾ ਕਿ ਇਹਨਾਂ ਦੀ ਚੜ੍ਹਦੀ ਕਲਾ ਹੋਵੇ ਅਤੇ ਹਮੇਸ਼ਾ ਹੀ ਇਸੇ ਤਰੀਕੇ ਨਾਲ ਦੇਸ਼ ਕੌਮ ਦੀ ਸੇਵਾ ਕਰਦੇ ਰਹਿਣ। ਸਤਿ ਸ਼੍ਰੀ ਅਕਾਲ ਜੀ ਚਾਹਲ ਸਾਹਿਬ ਜੀ, ਆਇਆਂ ਨੂੰ ਆਈ ਐਮ ਰੀਅਲ ਪ੍ਰਾਊਡ ਟੂ ਲਿਸਨ ਯੂਰ ਅਚੀਵਮੈਂਟਸ। ਥੈਂਕ ਯੂ, ਥੈਂਕ ਯੂ, ਬਹੁਤ ਬਹੁਤ ਧੰਨਵਾਦ ਸਰਦਾਰ ਅਮਰੀਕ ਸਿੰਘ ਜੀ, ਧੰਨਵਾਦ ਤੁਹਾਡਾ। ਚਾਹਲ ਸਾਹਿਬ, ਇਹ ਸਰਦਾਰ ਅਮਰੀਕ ਸਿੰਘ ਜੀ ਸਾਡੇ ਨਾਲ ਆਪਦੇ ਵਿਚਾਰ ਸਾਂਝੇ ਕਰਦੇ ਰਹਿੰਦੇ ਕਰੀਬ ਕਰੀਬ, ਆਪਾਂ ਵੱਧਦੇ ਹਾਂ ਸਰ। ਚਾਹਲ ਸਾਹਿਬ, ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਜੇ ਆਪਾਂ ਵੱਡੇ ਸ਼ਹਿਰ ਜਾਂ ਛੋਟੇ ਸ਼ਹਿਰ ਲੈ ਲਈਏ ਤਾਂ ਸਭ ਤੋਂ ਵੱਡੀ ਪ੍ਰੋਬਲਮ ਕੀ ਹੁੰਦੀ ਹੈ ਕਿ ਵੱਡੇ ਆਫਿਸਰ ਵੀ ਆਪਦੇ ਘਰਾਂ 'ਚ ਹੁੰਦੇ ਹੈ, ਲੀਡਰਸ ਵੀ ਆਪਦੇ ਘਰਾਂ 'ਚ ਹੁੰਦੇ ਹੈ, ਪੈਨਿਕ ਦਾ ਮਾਹੌਲ ਦੇਖਿਆ ਜਾਂਦਾ, ਪੈਨਿਕ ਦਾ ਆਮ ਜਨਤਾ ਦੇ ਵਿੱਚ ਪੈਨਿਕ ਦਾ। ਹੁਣ ਜੇ ਆਪਾਂ ਗੱਲ ਕਰ ਲਈਏ ਮੁੰਬਈ ਸਿਟੀ ਦੀ, ਜਿੱਥੇ ਤੁਹਾਡੇ ਕੋਲ ਆਈ ਮੀਨ ਫਾਈਨੈਂਸ਼ੀਅਲ ਕੈਪੀਟਲ ਵੀ ਉੱਥੇ ਹੈ, ਵੱਡੇ ਅਦਾਰੇ ਵੀ ਉੱਥੇ ਹੈ, ਫਿਲਮ ਇੰਡਸਟਰੀ ਵੀ ਉੱਥੇ ਹੈ, ਤੁਸੀਂ ਇਹੋ ਜਿਹਾ ਕੀ ਕੀਤਾ ਕਿ ਸਿਟੀ ਦੋਨਾਂ ਫੇਸਾਂ ਦੇ ਵਿੱਚ ਕਾਫੀ ਕੌਮ ਰਹੀ ਹੈ, ਤੁਸੀਂ ਦੇਖਿਆ ਹੋਣਾ ਹੋਰ ਸਿਟੀ ਦੇ ਵਿੱਚ? ਹਾਂਜੀ, ਉਸ ਦੇ ਬਾਰੇ ਮੈਂ ਤੁਹਾਨੂੰ ਖੁਲਾਸਾ ਕਰਾਂਗਾ ਕਿ ਅਸੀਂ ਇੱਕ ਹੋਰ ਮਾਡਲ ਬਣਾਇਆ ਹੈਗਾ, ਜਿਵੇਂ 26 models 'ਚੋਂ ਇੱਕ ਮਾਡਲ ਇਹ ਹੈਗਾ। ਚਾਹਲ ਸਾਹਿਬ ਇੱਕ ਮਿੰਟ ਲਈ ਰੋਕ ਰਹੇ, ਆਪਣੇ ਨਾਲ ਕਾਲ ਆ ਗਈ ਹੈ ਇਹਨਾਂ ਦੇਖ ਲਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਓਨਰ ਹੋ, ਡਾਕਟਰ ਬਾਜਵਾ ਕੀ ਹਾਲ ਚਾਲ ਹੈ ਜੀ, ਸਵਾਗਤ ਤੁਹਾਡਾ। ਹਾਂਜੀ ਹਾਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਗੁਰਲਾਲ ਜੀ, ਔਰ ਸਤਿ ਸ਼੍ਰੀ ਅਕਾਲ ਜੀ ਇਕਬਾਲ ਸਿੰਘ ਚਾਹਲ ਜੀ, ਬਹੁਤ ਬਹੁਤ ਤੁਸੀਂ ਸਾਡੇ ਆਦਰਮਾਨ ਗੈਸਟ ਜੇ ਅਤੇ ਸਾਰਾ ਸੁਣ ਕੇ, ਹੈਲੋ ਜੀ ਜੀ, ਹਾਂਜੀ ਤੁਸੀਂ, ਹਾਂਜੀ ਸਾਰਾ ਸੁਣ ਕੇ ਮੈਂ ਤਾਂ ਬਹੁਤ ਇੰਪ੍ਰੈਸ ਹੋਇਆ
ਵੀ ਤੁਹਾਡੇ ਵਰਗੇ ਇੰਡੀਆ ਦੇ ਦੂਜੇ ਮੈਟਰੋਪੋਲੀਟਨ 'ਚ ਵੀ ਇਹੋ ਜਿਹੇ ਆਫਿਸਰ ਹੋਣੇ ਚਾਹੀਦੇ। ਹੁਣ ਮੇਰੇ ਇੱਕ ਨਿੱਕੇ ਨਿੱਕੇ ਸਵਾਲ ਹੈ ਜੀ। ਪਹਿਲੀ ਤਾਂ ਹੈ ਜੀ, ਜਿਵੇਂ ਤੁਹਾਡਾ ਇਹ ਮਾਡਲ ਜਿਹੜਾ ਹੈ, ਇਹ ਤਾਂ ਐਕਸਲੈਂਟ ਪ੍ਰੂਵਨ ਮਾਡਲ ਹੈ ਜਿਵੇਂ ਤੁਸੀਂ ਬੰਬੇ 'ਚ ਦੱਸਿਆ, ਕਿਉਂਕਿ ਤੁਸੀਂ ਖੁਦ ਇਹਨੂੰ ਕੀਤਾ ਹੈ ਸੁਪਰਵਾਈਜ਼। ਵੀ ਕੀ ਤੁਹਾਨੂੰ ਹੋਰ ਮੈਟਰੋਪੋਲੀਟਨ 'ਚੋਂ ਵੀ ਕੋਈ ਰਿਕੁਐਸਟ ਆਈ ਕਿਸੇ PM ਵੱਲੋਂ, ਯੂਨੀਅਨ ਹੈਲਥ ਮਿਨਿਸਟਰ ਵੱਲੋਂ, ਬਈ ਤੁਸੀਂ ਇਹ ਸਾਡੇ ਹੋਰ ਲੋਕ ਟ੍ਰੇਨ ਕਰ ਦਿਓ? ਔਰ ਇੱਕ ਹੋਰ ਸਵਾਲ ਹੈ ਜੀ, ਵੀ ਜਿਹੜਾ ਵੈਕਸੀਨ ਹੈ, ਵੈਕਸੀਨ ਦੀ ਰੀਅਲ ਸਟੋਰੀ ਕੀ ਹੈ? ਵੀ ਤੁਹਾਡੇ ਕੋਲ ਸਫੀਸ਼ੀਐਂਟ ਵੈਕਸੀਨ ਹੈਗੇ ਅਤੇ ਈਜ਼ੀ ਐਕਸੈਸ ਹੈ ਲੋਕਾਂ ਨੂੰ? ਇਹ ਹੈ ਜੀ ਮੇਰਾ ਸਵਾਲ। ਬੜੀ ਖੁਸ਼ੀ ਹੋਏਗੀ ਕਿ 4 ਮਈ ਨੂੰ ਨਾਗਪੁਰ ਦੇ ਹਾਈਕੋਰਟ ਬੈਂਚ ਨੇ, ਔਰ ਉਸ ਤੋਂ ਬਾਅਦ 5 ਮਈ ਨੂੰ ਸੁਪਰੀਮ ਕੋਰਟ ਆਫ ਇੰਡੀਆ, ਜਿਹੜਾ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਹੈਗਾ, ਉਹ ਜਸਟਿਸ ਚੰਦਰਚੂੜ ਸਾਹਿਬ ਦੇ ਬੈਂਚ ਨੇ ਮੇਰਾ ਨਾਂ ਲੈ ਕੇ ਕਿਹਾ ਕਿ ਵੀ ਜਿਹੜਾ ਇਕਬਾਲ ਸਿੰਘ ਚਹਿਲ ਨੇ ਮਾਡਲ ਬਣਾਇਆ ਹੈ ਪੂਰੇ ਦੇਸ਼ ਲਾਗੂ ਕੀਤਾ ਜਾਵੇ। ਜੀ ਜੀ। ਉਸ ਤੋਂ ਬਾਅਦ 6 ਮਈ ਨੂੰ ਫਿਰ ਬੰਬੇ ਹਾਈਕੋਰਟ ਦੇ ਚੀਫ ਜਸਟਿਸ ਹੈਗੇ ਆਨਰੇਬਲ ਦਿਬੰਕਰ ਦੱਤਾ, ਉਹਨਾਂ ਨੇ ਇੱਕ ਪੀਐਲ 'ਚ ਕਿਹਾ ਕਿ ਇਹ ਜਿਹੜਾ ਮੁੰਬਈ ਦਾ ਮਾਡਲ ਹੈਗਾ, ਇਹ ਹਰ ਜ਼ਿਲ੍ਹੇ 'ਚ ਰਿਪੀਟ ਕੀਤਾ ਜਾਵੇ। ਜੀ। ਉਸ ਤੋਂ ਬਾਅਦ ਮੇਰੀ ਜ਼ੂਮ ਮੀਟਿੰਗਾਂ ਵੀ ਹੋ ਗਈਆਂ ਗਵਰਨਮੈਂਟ ਆਫ ਇੰਡੀਆ ਦੇ ਅਫਸਰਾਂ ਨਾਲ, ਗਵਰਨਮੈਂਟ ਆਫ ਦਿੱਲੀ ਦੇ ਚੀਫ ਸੈਕਟਰੀ ਵਗੈਰਾ ਨਾਲ, ਔਰ ਹੁਣ ਮੈਨੂੰ ਹਰ ਸਟੇਟ 'ਚੋਂ ਰਿਕੁਐਸਟ ਆ ਰਹੀ ਹੈਗੀ। ਅਸੀਂ ਡੇਲੀ ਬਹੁਤ ਜ਼ੂਮ ਮੀਟਿੰਗਾਂ ਕਰਦੇ ਹਾਂ, ਆਪਣਾ ਮਾਡਲ ਸ਼ੇਅਰ ਉਹਨਾਂ ਨਾਲ ਕਰਨ ਦਾ ਕੰਮ ਪਿਛਲੇ 10-12 ਦਿਨਾਂ ਤੋਂ ਬੜਾ ਜ਼ੋਰਾਂ ਨਾਲ ਚੱਲ ਰਿਹਾ ਹੈਗਾ ਜੀ। ਬਟ ਇਹ ਮਾਡਲ ਨੂੰ ਕਾਮਯਾਬ ਕਰਨ ਵਾਸਤੇ ਕਈ ਬੜੀ ਜ਼ਰੂਰੀ ਗੱਲਾਂ ਹੈਗੀਆਂ। ਅਸੀਂ ਬੰਬੇ ਇੱਕੋ ਹੀ ਸ਼ਹਿਰ ਹੈਗਾ ਹਿੰਦੁਸਤਾਨ ਜਿੱਥੇ ਸਾਡਾ ਪਬਲਿਕ ਪ੍ਰਾਈਵੇਟ ਹੋਸਪਿਟਲਾਂ 'ਚ ਤਾਲਮੇਲ ਦਾ ਤੁਹਾਨੂੰ ਮੈਂ ਇੱਕ ਮਿਸਾਲ ਦੱਸਦਾ ਹੈਗਾ ਜੀ ਕਿ ਜਦੋਂ ਇਹ ਪਹਿਲੀ ਮਹਾਂਮਾਰੀ ਫੇਜ਼ ਆਇਆ, ਅਸੀਂ ਸਾਡੇ ਕੋਲ 35 ਵੱਡੇ ਹੋਸਪਿਟਲ ਸੀ ਬੰਬੇ, ਜਿਵੇਂ ਬ੍ਰੀਚ ਕੈਂਡੀ, ਬੰਬੇ ਹੋਸਪਿਟਲ, ਲੀਲਾਵਤੀ, ਹਿੰਦੂਜਾ, ਨਾਨਾਵਤੀ, ਬੁਖਾਰਡ, ਫੋਰਟਿਸ। ਮੈਂ ਇਹਨਾਂ ਦੇ ਜਿਹੜੇ CEO ਸੀ ਉਹਨਾਂ ਨੂੰ ਬੁਲਾਇਆ, ਪਰ ਉਹਨਾਂ ਨੂੰ ਮੈਂ ਬੜਾ ਇਮੋਸ਼ਨਲ ਅਪੀਲ ਕੀਤੀ। ਮੈਂ ਕਿਹਾ ਵੀ ਦੇਖੋ, ਆਪਣੀ ਇੱਜ਼ਤ ਦਾ ਸਵਾਲ ਹੈਗਾ, ਦੁਨੀਆ ਦੇਖ ਰਹੀ ਹੈਗੀ, ਤੁਸੀਂ ਇੱਕ ਮੈਡੀਕਲ ਮੈਡੀਕਲ ਟੂਰਿਜ਼ਮ ਦਾ ਹੱਬ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਆਫਟਰ ਸਿੰਗਾਪੁਰ, ਅਤੇ ਅਫਰੀਕਾ ਦੇ ਮਿਡਲ ਈਸਟ ਦੇ ਬੰਦੇ ਆ ਕੇ ਇਲਾਜ ਕਰਾਉਂਦੇ ਹੈ, ਸਸਤਾ ਪੈਂਦਾ ਉਹਨਾਂ ਨੂੰ ਵੈਸਟ ਔਰ ਅਮੈਰੀਕਾ ਜਾਣ ਦੇ ਇਲਾਵਾ ਦੇ ਬਜਾਏ। ਤੋ ਆਈ ਸੈਡ ਕਿ ਤੁਹਾਨੂੰ ਇਹ 1000 ਕਰੋੜ ਤੁਹਾਨੂੰ ਆਉਣ ਵਾਲੇ 15-20 ਸਾਲਾਂ 'ਚ ਮਿਲ ਸਕਦਾ ਹੈਗਾ, ਤੁਸੀਂ ਜੇ ਕੋਈ ਸੈਕਿੰਡ ਕਰੋੜ ਇਸ ਟਾਈਮ ਤੁਸੀਂ ਸੈਕਰੀਫਾਈਸ ਕਰ ਦਿਓ। ਉਹਨਾਂ ਨੇ ਮੇਰੀ ਅਪੀਲ ਸੁਣ ਕੇ ਇਹ ਫੈਸਲਾ ਕੀਤਾ ਕਿ ਸਾਰੇ ਬੈੱਡ ਉਹਨਾਂ ਨੇ ਮੈਨੂੰ ਹੈਂਡਓਵਰ ਕਰਤੇ ਅਲੋਟਮੈਂਟ ਵਾਸਤੇ। ਔਰ ਇਹ ਸਾਰੇ ਹੋਸਪਿਟਲ ਨੇ ਕਿਹਾ ਕਿ ਅਸੀਂ ਇੱਕ ਵੀ ਬੈੱਡ ਨਹੀਂ ਅਲੋਟ ਕਰਾਂਗੇ। ਅੱਜ ਮੇਰੇ ਕੋਲ 142 ਪ੍ਰਾਈਵੇਟ ਹੋਸਪਿਟਲ ਬੰਬਈ ਦੇ ਜਿਹੜੇ 0 ਬੈੱਡ ਅਲੋਟ ਕਰਦੇ ਹੈ, ਉਹਨਾਂ ਨੇ ਸਰੈਂਡਰ ਕਰਦੀਆਂ ਪਾਵਰਾਂ ਬੈੱਡ ਅਲੋਟ ਕਰਦੀਆਂ ਮੇਰੇ ਕੋਲ, ਔਰ ਉਹ ਸਰਕਾਰੀ ਰੇਟ 'ਤੇ ਇਲਾਜ ਕਰਦੇ ਹੈ। ਜਿਹੜੇ ਬ੍ਰੀਚ ਕੈਂਡੀ 4 ਲੱਖ ਦਾ ਰੋਜ਼ ਬਿੱਲ ਬਣਦਾ ਸੀ, 4000 'ਚ ਇਲਾਜ ਹੋ ਰਿਹਾ ਹੈਗਾ, ਔਰ ਇਹ ਹੋਸਪਿਟਲਾਂ ਨੇ 700 ਕਰੋੜ ਦਾ ਘਾਟਾ ਖਾ ਲਿਆ ਹੈ, ਫਿਰ ਵੀ ਵਿਦ ਅ ਸਮਾਈਲ ਸੇਵਾ ਕਰ ਰਹੇ ਹੈਗੇ। ਇਹ ਮਾਡਲ ਸਾਡਾ ਮਾਡਲ ਦੀ ਬੈਕਬੋਨ ਹੈਗੀ ਇਹ ਜੀ। ਔਰ ਇਹ ਕਿਸੇ ਸ਼ਹਿਰ 'ਚ ਹਜੇ ਤੱਕ ਕਾਮਯਾਬ ਹੋ ਪਾਇਆ ਹੈ ਉਨਾ ਵਧੀਆ ਤਰੀਕੇ ਨਾਲ ਜੀ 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 ਜੀ। ਸਰ, ਆਪਣੇ ਨਾਲ ਇੱਕ ਹੋਰ ਕਾਲਰ ਜੁੜ ਗਿਆ, ਉਹਨਾਂ ਦਾ ਕਾਲ ਲੈ ਕੇ ਤਾਂ ਆਪਾਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਕੌਣ ਸਾਹਿਬ ਬੋਲ ਰਹੇ ਹੋ? ਮੈਂ ਕਮਲ ਬੋਲਦਾ ਜੀ। ਕਮਲ ਜੀ, ਤੁਸੀਂ ਔਨ ਏਅਰ ਹੋ। ਹਾਂਜੀ, ਕੀ ਕਹਿਣਾ ਚਾਹੋਗੇ ਜੀ? ਜੀ, ਮੈਂ ਆਪਣੇ ਚਹਿਲ ਸਾਹਿਬ ਨਾਲ ਗੱਲ ਕਰਨਾ ਚਾਹੁੰਦਾ, ਇਸ ਆਪਣੇ ਏਰੀਏ ਦੇ ਜੀ, ਗੰਗਣਗਰ ਦੇ। ਮੈਂ ਵੀ ਗੰਗਣਗਰ ਜੀ ਜੀ। ਦੱਸੋ ਜੀ, ਦੱਸੋ ਜੀ। ਤੇ ਮੈਂ ਸਪੋਰਟ ਕਰਨਾ ਚਾਹੁੰਦਾ ਕਿ ਇਹਨਾਂ ਨੇ ਜਿਹੜਾ ਕਰੋਨਾ ਦੇ ਵਿੱਚ ਜੋ ਵੀ ਲੋਕਾਂ ਦੀ ਮਦਦ ਕੀਤੀ ਹੈ, ਸੇਵਾ ਕੀਤੀ ਹੈ ਜੀ, ਤੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ। ਕਮਲ ਜੀ, ਤੁਹਾਡਾ ਕੋਈ ਕੁਐਸਚਨ ਹੈ ਤੁਹਾਡਾ ਚਾਲ ਸਾਹਿਬ ਤੋਂ? ਹਾਂਜੀ, ਬਸ ਮੈਂ ਇਹਨਾਂ ਨੂੰ ਸਿਰਫ ਸਲੂਟ ਕਰਨਾ ਚਾਹੁੰਦਾ ਜੀ, ਸਾਡੇ ਏਰੀਏ ਦੇ ਗੰਗਣਗਰ ਦੇ, ਤਾਂ ਕਰਕੇ ਮੈਂ ਕਾਲ ਕੀਤੀ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕਮਲ ਜੀ, ਤੁਹਾਡਾ ਤੁਸੀਂ ਕਾਲ ਕੀਤੀ, ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ ਜੀ। ਤੁਹਾਨੂੰ ਮੈਂ ਇੱਕ ਹੋਰ ਗੱਲ ਗੁਰਲਾਲ ਜੀ, ਸਾਡਾ ਇੱਕ ਹੋਰ ਮਾਡਲ ਹੈਗਾ ਜਿਹੜਾ ਦੁਨੀਆ 'ਚ ਮਤਲਬ ਇੱਕ ਮਿਸਾਲ ਹੈਗੀ ਜੀ। ਜਦੋਂ ਪਿਛਲੇ ਵਾਰ ਫਸਟ ਫੇਸ 'ਚ ਕਰੋਨਾ ਆਇਆ, ਸਾਡੇ ਕੋਲ ਟੈਸਟਿੰਗ ਬਹੁਤ ਲਿਮਿਟਡ ਸੀਗੀ, ਅਸੀਂ ਯੂਰਪ ਅਮੈਰੀਕਾ ਤੋਂ ਬਹੁਤ ਪਿੱਛੇ ਸੀਗੇ, ਸਾਡੇ ਕੋਲ ਲੈਬਾਂ ਬਹੁਤ ਥੋੜ੍ਹੀਆਂ ਸੀਗੀਆਂ ਜੀ। ਉਦੋਂ ਮੈਂ ਕੀ ਕੀਤਾ ਕਿ ਜਦੋਂ ਅਸੀਂ ਜੇ 7 ਜੰਬੋ ਹੋਸਪਿਟਲ ਬਣਾ ਕੇ 9200 ਬੈੱਡ ਬਣਾ ਤੇ ਰੜੇ ਮੈਦਾਨਾਂ 'ਚ, ਅਸੀਂ 2000 ਬੈੱਡ ਆਕਸੀਜਨ ਦੇ ਅਸੀਂ ਪਾਸੇ ਰੱਖ ਤੇ, ਉਹਨੂੰ ਅਸੀਂ ਕਹਿਤਾ ਇਹ ਸਸਪੈਕਟਡ ਬੈੱਡਸ ਹੈਗੇ, ਸਸਪੈਕਟਡ ਬੈੱਡ। ਉੱਥੇ ਡੀਨਸ ਨੂੰ ਅਸੀਂ ਕਿਹਾ, ਡੀਨਸ ਨੂੰ ਡਿਊਟੀ ਲਾਈ ਕਿ
और ਲੋਕਾਂ ਨੂੰ ਅਸੀਂ ਕਿਹਾ ਕੋਈ ਬੰਦਾ ਗਰੀਬ ਅਮੀਰ ਜਿਹਦੀ ਜਿਹਨੂੰ ਸਾਹ ਨਹੀਂ ਆ ਰਿਹਾ ਜਾਂ ਉਹਨੂੰ ਦਿੱਕਤ ਹੋ ਗਈ ਹੈ ਜਿਹਦਾ ਟੈਸਟ ਨਹੀਂ ਹੋਇਆ ਜਾਂ ਸਵੈਬ ਗਿਆ ਰਿਪੋਰਟ ਨਹੀਂ ਆਈ ਹੈ ਤੁਸੀਂ ਟੈਕਸੀ ਲਓ ਆਟੋ ਰਿਕਸ਼ਾ ਲਓ ਐਂਬੂਲੈਂਸ ਲਓ ਸਿੱਧਾ ਵਾਕ ਇਨ ਐਂਟਰੀਆਂ ਕਰੋ ਜੀ ਔਰ ਅਸੀਂ ਇਸ ਤਰ੍ਹਾਂ ਕਰਕੇ ਉੱਥੇ ਬੰਦੇ ਨੂੰ ਲਿਆਉਂਦੇ ਸੀਗੇ ਵਾਕ ਇਨ ਐਂਟਰੀ 'ਚ ਉਹਨੂੰ ਆਕਸੀਜਨ ਦੇ ਕੇ ਸਟੈਬਲਾਈਜ਼ ਕਰਦੇ ਉੱਥੇ ਟੈਸਟ ਕਰਦੇ ਜੇ ਪੋਜ਼ਿਟਿਵ ਆ ਜਾਂਦਾ ਸੀਗਾ ਤਾਂ ਅਸੀਂ ਉਹਨੂੰ ਕੋਵਿਡ ਸੈਕਸ਼ਨ ਘੱਲ ਦਿੰਦੇ ਪਰ ਜੇ ਨੈਗੇਟਿਵ ਆ ਜਾਂਦਾ ਸੀ ਅਸੀਂ ਉਹਨੂੰ ਸਟੈਬਲਾਈਜ਼ ਕਰਕੇ ਘਰੇ ਘੱਲ ਦਿੰਦੇ ਅਸੀਂ 20,000 ਬੰਦਿਆਂ ਨੂੰ ਇਸ ਤਰ੍ਹਾਂ ਦੇ ਬਚਾਇਆ ਜਾਨਾਂ ਬਚਾਈਆਂ 20,000 ਇਨ ਲਾਸਟ 1 ਈਅਰ ਜਿਹੜੇ ਬਿਨਾਂ ਟੈਸਟ ਤੋਂ ਜਿਨ੍ਹਾਂ ਦੀ ਟੈਸਟ ਕਰਾਉਂਦੇ ਤਾਂ ਜਦੋਂ ਰਿਪੋਰਟ ਆਉਂਦੀ ਤਦ ਤੱਕ ਉਹਨਾਂ ਦੀ ਡੈਥ ਹੋ ਜਾਣੀ ਸੀਗੀ ਜੀ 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 ਪਰੰਤੂ ਬਿਨਾਂ ਟੈਸਟ ਤੋਂ ਅਸੀਂ ਉਹਨਾਂ ਨੂੰ ਭਰਤੀ ਕੀਤਾ ਉਹਨਾਂ ਦਾ ਅਸੀਂ ਸਟੈਬਲਾਈਜ਼ ਕੀਤਾ ਬਾਅਦ 'ਚ ਪਤਾ ਲੱਗਿਆ ਕਿ ਪੋਜ਼ਿਟਿਵ ਹੋ ਗਿਆ ਫਿਰ ਬਾਅਦ 'ਚ ਇਲਾਜ ਹੋਇਆ ਪਰ ਕੇਰਾਂ ਨੂੰ ਬਚਾ ਲਿਆ ਇਸ ਤਰ੍ਹਾਂ ਕਰਕੇ ਵੀ ਸੇਵਡ 20,000 ਲਾਈਵਸ ਵਿਚ ਇਜ਼ ਮੈਟਰ ਆਫ ਗ੍ਰੇਟ ਸੈਟੀਸਫੈਕਸ਼ਨ ਫਾਰ ਮੀ ਜੀ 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 ਚੱਲ ਸਾਹਿਬ ਗੱਲ ਮੈਂ ਫਿਰ ਉੱਥੇ ਲੈ ਕੇ ਜਾਣਾ ਕਿਉਂਕਿ ਉਹ ਕਾਲਸ ਆ ਗਈਆਂ ਸੀ ਆਪਣਾ ਕੌਮ ਜਿਹੜੀ ਤੁਸੀਂ ਸਿਚੁਏਸ਼ਨ ਕੌਮ ਰੱਖੀ ਹਰ ਚੀਜ਼ ਕੋਈ ਬੰਦਾ ਪੈਨਿਕ ਨਹੀਂ ਹੋਇਆ ਐਡੀ ਵੱਡੀ ਸਿਟੀ ਦੇ ਵਿੱਚ ਉਹ ਕਿਸ ਤਰ੍ਹਾਂ ਤੁਸੀਂ ਮੈਨੇਜ ਕੀਤਾ ਉਸ ਚੀਜ਼ ਨੂੰ ਨਹੀਂ ਤਾਂ ਹਰ ਬੰਦਾ ਪੈਨਿਕ ਸੀ ਤੁਸੀਂ ਦੇਖਿਆ ਹੋਣਾ ਥਰੂ ਆਊਟ ਕੰਟਰੀ ਹਾਂਜੀ ਜੋ ਸਾਡਾ ਸਿਸਟਮ ਹੈਗਾ ਜੋ ਅੱਜ ਵੀ ਚੱਲ ਰਿਹਾ ਹੈਗਾ ਇਸ ਟਾਈਮ ਵੀ ਕਿ ਅਸੀਂ 6,90,000 ਬੰਦੇ ਸਾਡੇ ਕੋਵਿਡ ਪੋਜ਼ਿਟਿਵ ਹੋਏ ਇੱਕ ਨੂੰ ਪਤਾ ਨਹੀਂ ਲੱਗਿਆ ਕਿ ਪੋਜ਼ਿਟਿਵ ਹੈਗਾ ਉਹ ਪੈਨਿਕ ਹੋਣ ਨਹੀਂ ਦਿੰਦੇ ਨੂੰ ਅਸੀਂ ਸਾਡੇ ਕੋਲ ਰਿਪੋਰਟਾਂ ਆਉਂਦੀਆਂ ਰਾਤ ਨੂੰ 12 ਵਜੇ ਜੀ ਸਵੇਰੇ 8 ਵਜੇ ਅਸੀਂ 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 250 ਐਂਬੂਲੈਂਸਾਂ ਚਲਾ ਕੇ ਅਸੀਂ ਉਹਨਾਂ ਦੇ ਘਰੇ ਪਹੁੰਚ ਜਾਂਦੇ ਹਾਂ ਬੈੱਡ ਲੈ ਕੇ ਔਰ ਉਹਨਾਂ ਨੂੰ ਬੈੱਡ 'ਤੇ ਛੱਡ ਕੇ ਆਉਂਦੇ ਹਾਂ ਉਹਨਾਂ ਨੂੰ ਪੁੱਛਦੇ ਤੁਹਾਡੀ ਚੋਇਸ ਕੀ ਹੈ ਤੁਸੀਂ ਸਰਕਾਰੀ ਜਾਣਾ ਹੈ ਪ੍ਰਾਈਵੇਟ ਜਾਣਾ ਹੈ ਕਿੱਥੇ ਜਾਣਾ ਹੈਗਾ ਕਿਉਂਕਿ ਸਰਕਾਰੀ ਫ੍ਰੀ ਹੈ ਪ੍ਰਾਈਵੇਟ 4,000 'ਚ ਬੈੱਡ ਹੈ ਜੀ ਔਰ ਬੈਸਟ ਹੋਸਪਿਟਲ ਜਿੱਥੇ 4-4 ਲੱਖ ਦਾ ਬੈੱਡ ਸੀ ਉਹ 4,000 'ਚ ਕਰਤਾ ਅਸੀਂ ਔਰ ਉਹਦੇ ਕਰਕੇ ਕੀ ਹੈ ਕਿ ਬੰਦੇ ਨੂੰ ਪੈਨਿਕ ਹੋਣ ਦਾ ਮੌਕਾ ਨਹੀਂ ਮਿਲਦਾ ਨਾ ਹੀ ਬੰਦੇ ਨੂੰ ਕਿਸੇ ਹੋਸਪਿਟਲ ਫੋਨ ਕਰਨ ਦੀ ਲੋੜ ਪੈਂਦੀ ਹੈ ਕਿ ਬੈੱਡ ਹੈਗਾ ਕਿ ਹੈ ਨਹੀਂ ਇਹ ਕੁਐਸਚਨ ਇਰੇਲੀਵੈਂਟ ਹੋ ਗਿਆ ਕਿ ਬੈੱਡ ਹੈਗਾ ਕਿ ਹੈ ਨਹੀਂ ਔਰ ਇਹ ਸਭ ਤੋਂ ਵੱਡਾ ਹੀ ਕਾਰਨ ਹੈ ਕਿ ਬੰਬੇ 'ਚ ਅੱਜ ਡੈਥ ਰੇਟ ਵਰਲਡ ਦਾ ਲੋਵੈਸਟ ਹੈਗਾ ਜੀ ਜਿੱਥੇ ਦੁਨੀਆ ਕਹਿ ਰਹੀ ਹੈ ਕਿ ਹਿੰਦੁਸਤਾਨ 'ਚ ਕਰੋਨਾ 'ਚ ਅੱਗ ਲੱਗੀ ਹੋਈ ਹੈ ਉੱਥੇ ਇੱਕ ਇੱਕ ਆਈਲੈਂਡ ਵੀ ਹੈਗਾ ਬੰਬਈ ਜਿੱਥੇ ਵੀ ਆਰ ਨੰਬਰ 1 ਇਨ ਦਾ ਵਰਲਡ ਜੀ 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 ਅਤੇ ਚੱਲ ਸਾਹਿਬ ਜਿਹੜਾ ਮੱਡ ਆਇਰਲੈਂਡ ਜਾਂ ਹੋਰ ਛੋਟੇ ਛੋਟੇ ਹੋਰ ਆਲੇ ਦੁਆਲੇ ਏਰੀਏ ਪੈਂਦੇ ਆ ਉਹ BMC ਦੇ ਅੰਡਰ ਹੀ ਆਉਂਦੇ ਆ ਕਿ ਉਹ ਇੰਡੀਵਿਜੁਅਲ ਆਉਂਦੇ ਸਭ ਦੇ ਆਰ ਆਲ ਇਨ BMC ਦੇ ਆਲ ਦ BMC ਚੱਲ ਸਾਹਿਬ ਬਹੁਤ ਕੁਐਸਚਨ ਨੇ ਆਪਣੇ ਕੋਲ ਅਤੇ ਆਪਾਂ ਇੱਕ ਛੋਟੀ ਜਿਹੀ ਲਾਸਟ ਬ੍ਰੇਕ ਲਈ ਰੁਕਦੇ ਹਾਂ ਉਸ ਤੋਂ ਬਾਅਦ ਮਿਲਦੇ ਹਾਂ ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਚਾਹਲ ਸਰਦਾਰ ਇਕਬਾਲ ਸਿੰਘ ਚਾਹਲ BMC ਕਮਿਸ਼ਨਰ ਆਪਾਂ ਰੁਕਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਲਈ ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ ਸਵਾਗਤ ਜੀ ਤੁਹਾਡਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ ਜਸ ਪੰਜਾਬੀ ਦੇ ਮੰਚ ਤੋਂ ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਮਾਣਯੋਗ ਇਕਬਾਲ ਸਿੰਘ ਚਾਹਲ ਕਮਿਸ਼ਨਰ BMC ਚਾਹਲ ਸਾਹਿਬ ਮੇਰਾ ਕੁਐਸਚਨ ਨੈਕਸਟ ਇਹ ਹੈ ਕਿ ਤੁਸੀਂ ਦਿੱਲੀ ਲੈ ਲਓ ਤੁਸੀਂ ਚੰਡੀਗੜ੍ਹ ਲੈ ਲਓ ਤੁਸੀਂ ਬੈਂਗਲੋਰ ਲੈ ਲਓ ਕਿਤੇ ਵੀ ਵੈਕਸੀਨ ਦੀ ਬੜੀ ਕਮੀ ਹੈ ਤੁਸੀਂ ਤੁਹਾਡੀ ਮੁੰਬਈ ਨੂੰ ਕਿੱਦਾਂ ਦੇਖ ਰਹੇ ਹੋ ਮੈਂ ਦੇਖਿਆ ਸੀ ਤੁਹਾਡੀ ਤੁਸੀਂ ਵੀ ਇੱਕ ਜਗ੍ਹਾ ਵੈਕਸੀਨ ਆਪਦੇ ਆਪ 'ਤੇ ਲਗਵਾ ਰਹੇ ਹੋ ਅਤੇ ਇਸ ਟਾਈਮ ਕੀ ਸਿਚੁਏਸ਼ਨ ਆ ਕਿੰਨੀ ਕੁ ਪਰਸੈਂਟੇਜ ਨੂੰ ਤੁਸੀਂ ਵੈਕਸੀਨ ਦੇ ਦਿੱਤੀ ਹੈ ਅਤੇ ਅਗਲਾ ਕੀ ਟ੍ਰੈਂਡ ਹੈ ਅਤੇ ਕਦੋਂ ਤੱਕ ਤੁਸੀਂ ਆਪਦਾ ਬੈਂਚ ਮਾਰਕ ਸੈੱਟ ਕਰ ਲਓਗੇ ਹਾਂ ਗੁਰਲਾਲ ਜੀ ਅਸੀਂ ਬੰਬਈ 'ਚ ਇਸ ਟਾਈਮ 30 ਲੱਖ ਬੰਦਿਆਂ ਨੂੰ ਵੈਕਸੀਨ ਦੇ ਚੁੱਕੇ ਹੈ ਜੋ ਇੰਡੀਆ 'ਚ ਵੀ ਨੰਬਰ 1 ਹੈ ਅਸੀਂ ਜੀ ਔਰ ਅਸੀਂ ਇਹ ਮਤਲਬ ਸਹੁੰ ਚੁੱਕ ਰੱਖੀ ਹੈ ਔਰ ਅਸੀਂ ਆਪਣੇ ਆਪ ਮੈਂ ਆਪਣੇ ਆਪ ਨੂੰ ਵਾਅਦਾ ਕੀਤਾ ਹੈ ਕਿ ਮੈਂ ਅਗਲੇ 3 ਮਹੀਨਿਆਂ 'ਚ 100% ਬੰਦਿਆਂ ਨੂੰ ਵੈਕਸੀਨੇਟ ਕਰ ਦੂੰਗਾ ਉਹਦੇ ਵਾਸਤੇ ਅਸੀਂ ਇੰਟਰਨੈਸ਼ਨਲ ਗਲੋਬਲ ਟੈਂਡਰ ਕੱਢਿਆ 11 ਤਰੀਕ ਨੂੰ ਜੀ ਔਰ 25 ਤਰੀਕ ਨੂੰ ਟੈਂਡਰ ਫਾਈਨਲ ਹੋ ਰਿਹਾ ਸਾਡੇ ਕੋਲ 4 ਬਿਡ ਆ ਚੁੱਕੀਆਂ ਹੈਗੀਆਂ 1-1 ਕਰੋੜ ਵੈਕਸੀਨ ਦੀਆਂ 1 ਕਰੋੜ ਐਕੁਇਸ਼ਨ ਵੈਕਸੀਨ ਦੀਆਂ ਔਰ ਅਸੀਂ 400 ਸੈਂਟਰ ਖੋਲ੍ਹਤੇ ਆ ਸ਼ਹਿਰ 'ਚ ਔਰ ਡੋਰ ਟੂ ਡੋਰ ਵੈਕਸੀਨੇਸ਼ਨ ਕਰ ਰਹੇ ਹਾਂ ਅਸੀਂ ਘਰੋਂ ਘਰੀ ਜਾ ਕੇ ਟੀਕੇ ਲਾਉਣੇ ਹੈ ਔਰ ਅਸੀਂ ਸੋਚ ਰੱਖਿਆ ਕਿ ਅਗਲੇ 60-75 ਡੇਜ਼ ਜੀ ਅਸੀਂ ਬੰਬੇ ਦੇ 100% ਬੰਦਿਆਂ ਨੂੰ ਵੈਕਸੀਨੇਟ ਕਰਕੇ ਛੱਡਣਾ ਹੈਗਾ ਹੋ ਸਕਦਾ ਕਾਮਯਾਬ ਹੋਈਏ ਨਹੀਂ ਹੋਈਏ ਬਟ ਅਸੀਂ ਸੋਚ ਰੱਖਿਆ 10-15 ਦਿਨ ਅੱਗੇ ਪਿੱਛੇ ਹੋ ਜਾਊਗਾ ਹਾਂਜੀ ਹਾਂਜੀ ਪਰ ਅਸੀਂ ਕਰਕੇ ਛੱਡਾਂਗੇ ਡੈਫੀਨੇਟਲੀ ਜੀ ਜਦੋਂ ਇਰਾਦੇ ਮਜ਼ਬੂਤ ਹੋਣ ਤਾਂ ਪਰਮਾਤਮਾ ਕੁਦਰਤ ਵੀ ਤੁਹਾਡਾ ਸਾਥ ਦਿੰਦੀ ਹੈ ਜੀ ਡੈਫੀਨੇਟਲੀ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਕ ਜ਼ਬਾਨ ਦਿੱਤੀ ਹੈ ਜੀ ਕਿ ਸਰ ਅਗਲੇ ਆਉਣ ਵਾਲੇ 3 ਮਹੀਨਿਆਂ 'ਚ ਮੁੰਬਈ ਵਿਲ ਦਾ ਫਸਟ ਸਿਟੀ ਇਨ ਦਾ ਵਰਲਡ ਵਿਦ 100% ਵੈਕਸੀਨੇਸ਼ਨ ਜੀ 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 ਇਹਦੇ ਵਿੱਚ ਸਰ ਬਜਟ ਬਹੁਤ ਵੱਡਾ ਰੋਲ ਅਦਾ ਕਰਦਾ ਉਸ ਤੋਂ ਬਾਅਦ ਤੁਹਾਡੇ ਵਰਗੇ ਆਫਿਸਰ ਦੀ ਜਿਹੜੀ ਸੈਲਫ ਡਿਟਰਮੀਨੇਸ਼ਨ ਹੈ ਇਹ ਬਹੁਤ ਵੱਡਾ ਰੋਲ ਅਦਾ ਕਰਦੀ ਸਲਿਊਟ ਟੂ ਯੂ ਸਰ ਅੱਗੇ ਮੈਂ ਗੱਲ ਕਰਦਾ ਸਰ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਆਪਾਂ ਪੈਨਿਕ ਦੀ ਤਾਂ ਗੱਲ ਕਰ ਲਈ ਹੈ ਹੁਣ ਜਿਹੜਾ
ਤੁਹਾਨੂੰ ਮੈਂ ਦੇਖਿਆ ਸੀ ਤੁਹਾਡੇ ਇੰਟਰਵਿਊ ਤੋਂ ਗੱਲ ਹੋ ਰਹੀ ਹੈ ਹਾਂਗਕਾਂਗ ਸਿੰਗਾਪੁਰ ਨਿਊਯਾਰਕ ਲੰਡਨ ਤੁਹਾਡੀ ਨਾਮ ਦੇ ਨਾਲ ਵੀ ਮੈਂਸ਼ਨ ਹੋ ਰਿਹਾ ਕਿ ਬੜਾ ਹਾਰਡ ਵਰਕਿੰਗ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਚਾਲ ਸਾਹਿਬ ਕਿ ਸਾਡੇ ਆਪ ਦੇ ਮਾਣਯੋਗ ਸੁਪਰੀਮ ਕੋਰਟ ਦੇ ਜਸਟਿਸ ਚੰਦਰਚੂੜ ਵੱਲੋਂ ਜੋ ਤੁਹਾਡੇ ਬਾਰੇ ਸਟੇਟਮੈਂਟ ਦਿੱਤੀ ਗਈ ਕਿੱਦਾਂ ਦਾ ਫੀਲ ਹੋਇਆ ਤੁਹਾਨੂੰ ਓ ਆਈ ਫੈਲਟ ਵੈਰੀ ਹੈਪੀ ਔਰ ਵਾਹਿਗੁਰੂ ਦੀ ਮਿਹਰ ਮੇਰੇ ਤੇ ਕਿ ਮੈਨੂੰ ਮੌਕਾ ਮਿਲਿਆ ਹੈਗਾ ਜਦੋਂ ਮੈਂ ਜੁਆਇਨ ਕੀਤਾ ਸੀਗਾ ਮੈਂ ਆਪਣੀ ਟੀਮ ਨੂੰ ਇਹ ਕਿਹਾ 8 ਮਈ ਨੂੰ ਸ਼ਾਮ ਨੂੰ 7 ਵਜੇ ਮੀਟਿੰਗ 5 ਘੰਟੇ ਦੀ ਮੀਟਿੰਗ ਮੈਂ ਉਹਨਾਂ ਨੂੰ ਕਿਹਾ ਕਿ ਪਿਛਲੇ 100 ਸਾਲਾਂ 'ਚ ਕਦੇ ਮਹਾਂਮਾਰੀ ਆਈ ਨਹੀਂ ਪੈਂਡੇਮਿਕ ਆਇਆ ਨਹੀਂ ਅਗਲੇ 100 ਸਾਲ ਸ਼ਾਇਦ ਨਾ ਆਵੇ ਆਪਾਂ ਨੂੰ ਵਾਹਿਗੁਰੂ ਨੇ ਮੌਕਾ ਦਿੱਤਾ ਹੈਗਾ ਇਹ ਕੰਮ ਕਰਨ ਦਾ ਔਰ ਹਿਊਮੈਨਿਟੀ ਦੀ ਸੇਵਾ ਕਰਨ ਦਾ ਲੋਕਾਂ ਦੀ ਜਾਨ ਬਚਾਉਣ ਦਾ ਐਂਡ ਵੀ ਆਰ ਦ ਚੋਜ਼ਨ ਵਨਸ ਗੋਡ ਹੈਜ਼ ਚੋਜ਼ਨ ਅਸ ਰਾਈਟ ਔਰ ਇਹ ਓਪਰਚੁਨਿਟੀ 100 ਸਾਲਾਂ 'ਚ ਕਿਸੇ ਨੂੰ ਮਿਲਦੀ ਹੈ ਰਾਈਟ ਜੀ ਔਰ ਅਸੀਂ ਅਸੀਂ ਮੈਂ ਕਿਹਾ ਆਪਾਂ ਜਾਨ ਲਾ ਦਈਏ ਆਪਾਂ ਬਿਕੋਜ਼ ਆਪਾਂ ਨੂੰ ਓਪਰਚੁਨਿਟੀ ਮਿਲੀ ਹੈ ਵੀ ਆਰ ਚੋਜ਼ਨ ਬਾਈ ਗੋਡ ਫਾਰ ਦਿਸ ਜੀ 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 ਚਾਲ ਸਾਹਿਬ ਕਾਫੀ ਹੱਦ ਤੱਕ ਮੁੰਬਈ ਏਅਰਪੋਰਟ ਖੁੱਲ੍ਹ ਚੁੱਕਿਆ ਆ ਔਰ ਕਈ ਮਹੀਨਿਆਂ ਤੋਂ ਖੁੱਲ੍ਹਿਆ ਤੁਸੀਂ ਬੜਾ ਕੰਟਰੋਲ ਕਰ ਰਹੇ ਹੋ ਕਿ ਅਸੀਂ ਮੁੰਬਈਕਰਸ ਨੂੰ ਜਿੱਦਾਂ ਮੈਂ ਤੁਹਾਡੇ ਲੋਕਲ ਭਾਸ਼ਾ ਉੱਤੇ ਮੁੰਬਈਕਰਸ ਨੂੰ ਤੁਸੀਂ 100% ਵੈਕਸੀਨੇਟ ਕਰ ਦੋਗੇ ਠੀਕ ਹੈ ਪਰ ਜਿਹੜੇ ਬਾਹਰੋਂ ਹੁਣ ਲੋਕ ਏਅਰਪੋਰਟ 'ਤੇ ਉੱਤਰ ਰਹੇ ਹੈ ਔਰ ਤੁਹਾਡੇ ਕੋਲ ਸੀ ਪੋਰਟ ਵੀ ਹੈ ਔਰ ਉਸ ਤੋਂ ਬਾਅਦ ਮਹਾਰਾਸ਼ਟਰ ਸਟੇਟ 'ਚ ਜਿਹੜੀ ਸਟੇਟ ਟਰਾਂਸਪੋਰਟ ਹੈ ਉਹ ਵੀ ਕੰਮ ਕਰ ਰਹੀ ਬਾਹਰੋਂ ਵੀ ਲੋਕ ਆ ਰਹੇ ਹੈ ਉਸ ਚੀਜ਼ ਨੂੰ ਤੁਸੀਂ ਕਿੱਦਾਂ ਕੰਟਰੋਲ ਕਰ ਰਹੇ ਹੋ ਤੁਸੀਂ ਉਹਨੂੰ ਸੁਣ ਕੇ ਬੜੀ ਹੈਰਾਨੀ ਹੋਏਗੀ ਕਿ 22 ਦਸੰਬਰ ਨੂੰ ਸਾਨੂੰ ਦੁਪਹਿਰੇ ਪਤਾ ਲੱਗਿਆ 22 ਦਸੰਬਰ ਨੂੰ ਕਿ ਇੰਗਲੈਂਡ 'ਚ ਇੱਕ ਨਵਾਂ ਸਟ੍ਰੇਨ ਪਾਇਆ ਗਿਆ ਹੈ ਜਿਹੜਾ ਹਾਈਲੀ ਇਨਫੈਕਸ਼ੀਅਸ ਹੈਗਾ ਉਹ ਬੜੇ ਤੇਜ਼ੀ ਨਾਲ ਫੈਲਦਾ ਹੈ ਜੀ ਅਸੀਂ ਕੁਛ ਘੰਟਿਆਂ 'ਚ 22 ਤਰੀਕ ਨੂੰ ਜਿਹੜੀ ਬ੍ਰਿਟਿਸ਼ ਏਅਰਵੇਜ਼ ਦੀ ਫਲਾਈਟ ਟੇਕ ਆਫ ਕਰ ਚੁੱਕੀ ਸੀ ਹੀਥਰੋ ਤੋਂ ਜੀ ਅਸੀਂ ਉਤਰਨ ਤੋਂ ਪਹਿਲਾਂ ਬੰਬੇ ਅਸੀਂ ਸਾਰਿਆਂ ਨੂੰ 280 ਪੈਸੈਂਜਰਾਂ ਨੂੰ ਅਸੀਂ ਕਬਜ਼ਾ ਕਰ ਲਿਆ ਹੋਟਲਾਂ 'ਚ ਪਾਤਾ 7-7 ਦਿਨ ਕੁਆਰੰਟਾਈਨ ਜੀ ਔਰ ਅਸੀਂ ਉਹਨਾਂ 7 ਦਿਨ ਬਾਅਦ ਟੈਸਟ ਕੀਤਾ ਔਰ ਜਿਹੜੇ ਪੋਜ਼ਿਟਿਵ ਆਏ ਉਹਨਾਂ ਨੂੰ ਅਸੀਂ ਹਸਪਤਾਲਾਂ 'ਚ ਰੱਖਿਆ ਔਰ ਨੈਗੇਟਿਵ ਨੂੰ ਘਰੇ ਕਰ ਲਿਆ ਅਸੀਂ ਵਾਇਰਸ ਸ਼ਹਿਰ 'ਚ ਨਹੀਂ ਆਉਣ ਦਿੱਤਾ ਅੱਜ ਅਸੀਂ 74 ਕੰਟਰੀਆਂ ਦੇ ਬੰਦਿਆਂ ਨੂੰ ਬੰਬੇ 'ਚ 22 ਦਸੰਬਰ ਤੋਂ ਲੈ ਕੇ ਅੱਜ ਤੱਕ ਲਗਾਤਾਰ ਅਸੀਂ ਇੰਸਟੀਟਿਊਸ਼ਨ ਕੁਆਰੰਟਾਈਨ ਕਰ ਰਹੇ ਹਾਂ ਪੂਰਾ ਯੂਰਪ ਪੂਰਾ ਮਿਡਲ ਈਸਟ ਬ੍ਰਾਜ਼ੀਲ ਸਾਊਥ ਅਫਰੀਕਾ ਦਾ ਜੇ ਕੋਈ ਆ ਰਿਹਾ ਹੈਗਾ ਜੀ ਜੀ ਇਹਦੇ ਕੋਲੇ ਸਰਟੀਫਿਕੇਟ ਹੈਗਾ 2 ਵੈਕਸੀਨ ਦਾ ਤਾਂ ਅਸੀਂ ਉਹਨੂੰ ਮਾਫ ਕਰ ਦਿੰਦੇ ਕੁਆਰੰਟਾਈਨ ਨਹੀਂ ਤਾਂ ਉਹਨੂੰ 7 ਦਿਨ ਸਾਡੇ ਹੋਟਲਾਂ 'ਚ ਰਹਿਣਾ ਪੈਂਦਾ ਹੈਗਾ ਔਰ ਜਦ ਤੱਕ 7ਵੇਂ ਦਿਨ ਉਹ ਨੈਗੇਟਿਵ ਹੀ ਹੁੰਦਾ ਅਸੀਂ ਘਰੇ ਨਹੀਂ ਜਾਣ ਦਿੰਦੇ ਉਹਨੂੰ ਅਸੀਂ ਇਸ ਤਰ੍ਹਾਂ ਕੋਸ਼ਿਸ਼ ਕੀਤੀ ਹੈਗੀ ਔਰ ਹਿੰਦੁਸਤਾਨ ਦਾ ਇੱਕੋ ਏਅਰਪੋਰਟ ਹੈ ਇੰਡੀਆ 'ਚ ਜਿੱਥੇ ਇਹ ਸਿਸਟਮ ਚੱਲ ਰਿਹਾ ਹੈ 74 ਕੰਟਰੀਜ਼ ਕੰਪਲਸਰੀ ਇੰਸਟੀਟਿਊਸ਼ਨਲ ਗਵਰਨਮੈਂਟ ਕੁਆਰੰਟਾਈਨ ਔਰ ਬਾਕੀ ਸ਼ਹਿਰਾਂ ਜਿਹੜੇ ਬੰਦੇ ਆ ਰਹੇ ਹੈਗੇ ਅਸੀਂ ਸਟੇਸ਼ਨਾਂ 'ਤੇ ਅਸੀਂ ਲੋਕਾਂ ਨੂੰ ਰੈਪਿਡ ਟੈਸਟਿੰਗ ਕਰ ਰਹੇ ਹਾਂ ਰੈਂਡਮਲੀ ਔਰ ਮੈਨੂੰ ਪੂਰੀ ਉਮੀਦ ਹੈਗੀ ਕਿ ਪੂਰੇ ਦੇਸ਼ ਭਰ 'ਚ ਵੀ ਵੈਕਸੀਨੇਸ਼ਨ ਡਰਾਈਵ ਪਿਕਅਪ ਕਰ ਰਹੀ ਹੈਗੀ ਔਰ ਆਉਣ ਵਾਲੇ 2-3 ਮਹੀਨਿਆਂ 'ਚ ਉੱਥੇ ਵੀ ਸੁਧਾਰ ਹੋ ਜਾਏਗਾ ਜੀ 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 ਚਾਲ ਸਾਹਿਬ ਵਟ ਅਬਾਊਟ ਦੀ ਕੋਸਟ ਮੰਨ ਲਓ ਮੈਂ ਮੁੰਬਈ ਉਤਰਿਆ ਹਾਂ ਮੇਰੇ ਕੋਈ ਪਲਾਨਸ ਨੇ ਮੈਂ ਅੱਗੇ ਜਾਣਾ ਆ ਫਲਾਈਟ ਲੈ ਕੇ ਨਿਕਲਿਆ ਮੈਂ ਇੱਕ ਸਿੰਪਲ ਤੁਹਾਡੇ ਮੂਹਰੇ ਰੱਖ ਰਿਹਾ ਜੀ ਉਹ ਜਿਹੜਾ 7 ਜਾਂ 10 ਜਾਂ 15 ਦਿਨ ਬੰਦਾ ਮੰਨ ਲਓ ਪੋਜ਼ਿਟਿਵ ਆ ਗਿਆ ਤਾਂ ਹੋ ਸਕਦਾ 20 ਦਿਨ ਵੀ ਤੁਸੀਂ ਉਹਨੂੰ ਆਈਸੋਲੇਟ ਰੱਖੋ ਕਿਸੇ ਹੋਟਲ ਦੇ ਵਿੱਚ ਉਹਦੀ ਜਿਹੜੀ ਕੋਸਟ ਆ ਉਹ ਤੁਸੀਂ ਕਰ ਰਹੇ ਹੋ ਕਿ ਉਸ ਬੰਦੇ 'ਤੇ ਪਾ ਰਹੇ ਹੋ ਦੁਬਾਰਾ ਤੁਸੀਂ ਹੈਰਾਨ ਹੋਵੋਗੇ ਕਿ ਸਾਡੇ ਇੰਨੇ ਵਧੀਆ ਸਿਸਟਮ ਹੈਗੇ ਕਿ ਇੱਥੇ ਬੰਬੇ 'ਚ ਤਾਜ ਮਹਿਲ ਵਰਗੇ ਹੋਟਲ JW ਹੋਟਲ ਜਿੱਥੇ 50-50 ਹਜ਼ਾਰ ਕਮਰਾ ਸੀਗਾ ਜੀ ਅਸੀਂ 3,500 ਰੁਪਏ ਕਮਰਾ ਕਰਤਾ ਉਹ 3,500 ਰੁਪਇਆ ਅੱਜ ਜੇ ਕੋਈ ਬੰਦਾ ਜੇ ਲੰਡਨ ਤੋਂ ਬੰਬੇ ਲੈਂਡ ਕਰਦਾ ਹੈ ਔਰ ਉਹ ਤਾਜ ਮਹਿਲ ਹੋਟਲ 'ਚ ਰਹਿੰਦਾ ਹੈ ਜਿਹੜਾ ਵਿੱਚ ਵਨ ਆਫ ਦਾ ਬੈਸਟ ਹੋਟਲ ਇਨ ਦਾ ਵਰਲਡ ਉੱਥੇ ਉਹਨੂੰ 3,500 ਰੁਪਏ 'ਚ ਉਹਨੂੰ ਕਮਰਾ ਦਿੱਤਾ ਜਾ ਰਿਹਾ ਹੈ ਉਹ 7 ਦਿਨਾਂ 'ਚ ਉਹਨੂੰ 24-25 ਹਜ਼ਾਰ ਰੁਪਏ 'ਚ ਉਹਦਾ ਪੂਰਾ ਉਹਦਾ ਹੋ ਜਾਂਦਾ ਹੈਗਾ ਜੀ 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 ਚਾਲ ਸਾਹਿਬ ਤੁਸੀਂ ਕੰਮ ਬਹੁਤ ਕਰ ਰਹੇ ਹੋ ਬਹੁਤ ਵਧੀਆ ਕਰ ਰਹੇ ਹੋਰ ਵੀ ਆਫਿਸਰ ਹੁੰਦੇ ਆ ਤੁਸੀਂ ਆਪਦੀ ਜ਼ਿੰਦਗੀ 'ਚ ਬਹੁਤ ਕੁਛ ਦੇਖਿਆ ਹੋਣਾ ਕਿ ਜਦੋਂ ਤੁਸੀਂ ਕੰਮ ਚੰਗਾ ਕਰਨਾ ਹੋਵੇ ਚਾਹੇ ਕਿਸੇ ਵੀ ਡਿਪਾਰਟਮੈਂਟ 'ਚ ਲੈ ਲਓ ਲੱਤਾਂ ਖਿੱਚਣ ਵਾਲੇ ਲੈਗ ਪੁਲਿੰਗ ਸਾਰੇ ਹਰੇਕ ਜਗ੍ਹਾ ਹੁੰਦੇ ਆ ਔਰ ਐਡਾ ਵੱਡੀ ਮਹਾਨਗਰ ਪਾਲਿਕਾ ਮਿਊਂਸੀਪਲ ਇੰਡੀਆ ਦਾ ਸਭ ਤੋਂ ਵੱਡਾ ਮਿਊਂਸੀਪਲ ਕਾਰਪੋਰੇਸ਼ਨ ਆ ਤੁਸੀਂ ਕਮਿਸ਼ਨਰ ਹੋ ਪਰ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਉਸ ਚੀਜ਼ ਨੂੰ ਜਿਹੜੀ ਲੋਕਲ ਪੋਲਿਟਿਕਸ ਆ ਉਹਨੂੰ ਤੁਸੀਂ ਕਿੱਦਾਂ ਡਿਫੀਟ ਕੀਤਾ ਅਤੇ ਇਸ ਚੀਜ਼ ਤੋਂ ਉੱਪਰ ਕੇ ਬਾਹਰ ਆਏ ਉਸ ਤਰ੍ਹਾਂ ਜੀ ਦੇਖੋ ਜਦੋਂ ਮੈਂ ਜਦੋਂ ਜੁਆਇਨ ਕੀਤਾ ਸੀਗਾ ਉਦੋਂ ਕੁਛ ਲਾਸ਼ਾਂ ਬੰਬੇ ਸੜਕਾਂ 'ਤੇ ਮਿਲੀਆਂ ਸੀਗੀਆਂ ਦਾਦਰ ਸਾਡਾ ਇੱਕ ਜਗ੍ਹਾ ਉੱਥੇ ਫੁੱਟਪਾਥ 'ਤੇ ਇੱਕ ਸਵੇਰੇ ਲਾਸ਼ ਮਿਲੀ 9 ਮਈ ਨੂੰ ਇੱਕ ਆਟੋ ਰਿਕਸ਼ਾ ਡਰਾਈਵਰ ਦੀ ਲਾਸ਼ ਮਿਲੀ ਆਟੋ ਰਿਕਸ਼ਾ 'ਚ ਇੱਕ ਧਰਾਵੀ 'ਚ ਬੰਦਾ ਕੋਈ ਵਿਚਾਰਾ ਬਿਮਾਰ ਸੀਗਾ
ਉਹ ਜਾ ਰਿਹਾ ਸੀ ਨਾਲ ਦੇ ਸਾਇੰਸ ਹਸਪੀਟਲ ਤਾਂ ਰੋਡ ਡਿਵਾਈਡਰ 'ਤੇ ਮਰ ਗਿਆ ਉਹ। ਉਸ ਤੋਂ ਬਾਅਦ ਇਹ ਜਿਹੜੇ ਸੀਨ ਹੈਗੇ ਇਹ ਹਿਸਟਰੀ ਬਣ ਗਈ ਬੰਬਈ ਮੇਰੇ ਆਉਣ ਤੋਂ ਬਾਅਦ, ਦੇਰ ਇਜ਼ ਜ਼ੀਰੋ ਸੀਨ ਲਾਈਕ ਦਿਸ। ਜੀ ਔਰ ਤੁਸੀਂ ਦਿੱਲੀ ਵਾਂਗੂ ਨਜ਼ਰ ਨਹੀਂ ਆਏਗਾ ਬੰਬਈ 'ਚ ਕੋਈ ਬੰਦਾ ਸਿਲੰਡਰ ਲੈ ਕੇ ਘੁੰਮ ਰਿਹਾ ਹੈਗਾ ਜਾਂ ਕੋਈ ਬੰਦਾ ਕੋਈ ਫਰਸ਼ 'ਤੇ ਬੈਠਾ ਹੈਗਾ। ਇਹ ਸਰ ਅਸੀਂ ਮਤਲਬ ਇੰਨੇ ਵਧੀਆ ਸਿਸਟਮ ਬਣਾਇਆ ਹੈਗਾ ਕਿ ਐਵਰੀਥਿੰਗ ਇਜ਼ ਵਰਕਿੰਗ ਆਟੋ ਪਾਇਲਟ ਨਾਓ। ਸਾਡੇ ਕੋਲ 1000 ਕੇਸ ਆ ਜਾਣ ਜਾਂ 10000 ਕੇਸ ਆ ਜਾਣ ਰੋਜ਼, ਐਫਰਟ ਇਜ਼ ਸੇਮ। ਔਰ ਯੂ ਆਰ ਰਾਈਟ ਕਿ ਲੋਕ ਜੈਲਸੀ ਵਾਲੇ ਹੈਗੇ ਔਰ ਲੋਕ ਜੈਲਸ ਫੀਲ ਕਰਦੇ, ਬਟ ਕੀ ਹੈ ਕਿ ਅੱਜ ਵਾਹਿਗੁਰੂ ਦੀ ਮਿਹਰ ਨਾਲ ਮੈਂ ਬੰਬੇ ਦੇ ਜਿਹੜੇ 2 ਕਰੋੜ ਬੰਦਿਆਂ ਦਿਲ 'ਚ ਵੱਸ ਚੁੱਕੇ ਹਾਂ। ਜੀ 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 ਐਂਡ ਉਸ ਤੋਂ ਬਾਅਦ ਆਟੋਮੈਟਿਕਲੀ ਜਿਹੜੇ ਆਪਣੇ ਆਨਰੇਬਲ ਪੋਲੀਟੀਸ਼ੀਅਨਸ ਹੈ ਉਹ ਵੀ ਪਸੰਦ ਕਰਦੇ ਆ ਜੇ ਕੋਈ ਬੰਦਾ ਕੋਈ ਡਿਲੀਵਰ ਕਰ ਰਿਹਾ ਹੈਗਾ, ਤਾਂ ਸ਼ਾਬਾਸ਼ ਉਹਨਾਂ ਨੂੰ ਮਿਲਦੀ ਹੈ। ਰਾਈਟ ਰਾਈਟ ਰਾਈਟ। ਸੋ ਉਹ ਹੁਣ ਚਾਹੇ ਕੋਈ ਪੋਲੀਟੀਕਲ ਪਾਰਟੀ ਹੈ, ਆਲ ਆਰ ਸਪੋਰਟਿੰਗ ਮੀ। ਯੂ ਮਸਟ ਹੈਵ ਅ ਵੈਰੀ ਗੁੱਡ ਟੀਮ ਜਿਹੜੀ ਕਿ ਦੇਖੋ ਐਕਸੀਕਿਊਟ ਤਾਂ ਹਰ ਕੋਈ ਆਰਡਰ ਕਰ ਲੈਂਦਾ ਪਰ ਇੰਪਲੀਮੈਂਟੇਸ਼ਨ ਦੇ ਵਿੱਚ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ, ਖਾਸ ਕਰਕੇ ਜਿਹੜੇ ਮੈਂ ਦੱਸਣਾ ਭੁੱਲ ਗਿਆ ਮੈਂ ਕਿ ਜਦੋਂ ਮੈਂ ਜੁਆਇਨ ਕੀਤਾ 8 ਮਈ ਨੂੰ ਮੇਰੇ ਧਿਆਨ 'ਚ ਆਇਆ ਕਿ ਸਾਡੇ BMC 'ਚ ਕਈ ਮੌਤਾਂ ਹੋ ਚੁੱਕੀਆਂ ਹੈਗੀਆਂ ਔਰ ਉਹ ਇੰਸ਼ੋਰੈਂਸ ਸਕੀਮ 'ਚ ਬੈਠ ਨਹੀਂ ਰਹੇ ਬਿਕੋਜ਼ ਬੱਸ ਡਰਾਈਵਰ ਹੈਗਾ ਉਹ ਫਰੰਟ ਲਾਈਨ ਵਰਕਰ ਨਹੀਂ, ਹੈਲਥ ਵਰਕਰ ਨਹੀਂ। ਮੈਂ ਇੱਕ 10 ਮਈ ਨੂੰ ਇੱਕ ਬੈਕ ਡੇਟ ਦਾ ਆਰਡਰ ਕੱਢਿਆ, ਇੱਕ ਮਾਰਚ ਲਾਗੂ ਕੀਤਾ 2 ਮਹੀਨੇ ਬੈਕ ਡੇਟ। ਮੈਂ ਕਿਹਾ ਜਿਹੜੇ ਪਿੱਛੇ ਕੋਈ ਮੌਤ ਹੋ ਚੁੱਕੀ ਹੈ ਜਾਂ ਬਾਅਦ 'ਚ ਕੋਈ ਸਾਡਾ ਇੰਪਲੋਈ ਦੀ ਡੈਥ ਹੋਏਗੀ, ਅਸੀਂ ਨਾ ਅਸੀਂ ਕੇਂਦਰ ਸਰਕਾਰ ਨੂੰ ਪੁੱਛੀਏ, ਨਾ ਅਸੀਂ ਸਟੇਟ ਗਵਰਨਮੈਂਟ ਨੂੰ ਪੁੱਛੀਏ, ਅਸੀਂ ਆਪਣੇ BMC ਖੁਦ ਦੇ ਜਿਹੜੇ ਸਾਡੇ ਰਿਸੋਰਸਿਸ ਫੰਡਸ ਹੈਗੇ ਅਸੀਂ ਉਹਦੇ ਪਰਿਵਾਰ ਨੂੰ 50 ਲੱਖ ਰੁਪਿਆ ਕੈਸ਼ ਕੰਪਨਸੇਸ਼ਨ ਦੇਵਾਂਗੇ ਔਰ ਇੱਕ ਨੌਕਰੀ ਦੇਵਾਂਗੇ। ਅਸੀਂ 150 ਕਰੋੜ ਬਣ ਚੁੱਕੇ ਹਾਂ ਹਜੇ ਤੀਕਰ, ਸਾਡੇ ਰਫ 300 ਦੇ ਆਸ ਪਾਸ ਬੰਦੇ ਸ਼ਹੀਦ ਹੋ ਚੁੱਕੇ ਹੈ ਪਿਛਲੇ 1 ਸਾਲ ਤੋਂ ਉੱਪਰ, ਜਿਹੜੇ 7 ਲੱਖ ਕੇਸ ਜਿਹਨਾਂ ਨੇ ਹੈਂਡਲ ਕੀਤੇ, 6,90,000। ਉਹਦੇ ਨਾਲ ਕੀ ਹੋਇਆ ਕਿ ਸਾਡੀ ਟੀਮ 'ਚ ਇਨਕਰੇਜਮੈਂਟ ਬੜੀ ਹੋ ਗਈ ਕਿ ਅਸੀਂ ਨਾਲ ਖੜੇ ਹਾਂ ਉਹਨਾਂ ਦੇ, ਚਾਹੇ ਕੋਈ ਸਵੀਪਰ ਮਰਦਾ ਹੈ ਜਾਂ ਕੋਈ ਚੀਫ ਇੰਜੀਨੀਅਰ ਮਰਦਾ ਹੈ, ਸਭ ਨੂੰ 50 ਲੱਖ ਰੁਪਿਆ। ਜੀ ਜੀ। ਉਸ ਤੋਂ ਬਾਅਦ ਅੱਜ ਮੈਨੂੰ ਇਹ ਮਾਣ ਹੈਗਾ ਕਿ ਮੇਰੀ ਜਿਹੜੀ ਟੀਮ ਹੈਗੀ ਮੈਂ ਉਹਨੂੰ ਸਲੂਟ ਕਰਦਾ ਹੈਗਾ, ਦੇ ਆਰ ਦ ਬੈਸਟ ਟੀਮ। ਜੀ ਜੀ। ਆਪਣੇ ਨਾਲ ਕਾਲਰ ਜੁੜ ਗਿਆ ਸ਼ਾਇਦ ਬਾਜਵਾ। ਬਾਜਵਾ ਸਾਹਿਬ ਤੁਸੀਂ ਹੁਣ ਏਅਰ ਹੋ ਜੀ, ਦੁਬਾਰਾ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ। ਹਾਂ, ਮੇਰੀ ਕਿਊਰੀਓਸਿਟੀ ਵੱਧ ਗਈ ਇਹਨਾਂ ਦਾ ਸਭ ਕੁਝ ਸੁਣ ਕੇ। ਜੀ ਬਾਜਵਾ ਸਾਹਿਬ, ਤੇ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਵੀ ਇਹਨਾਂ ਦੀ 31-32 ਸਾਲ ਦੀ ਸਰਵਿਸ ਹੈ ਜੋ ਮੈਂ ਇੰਟਰਨੈਟ ਤੋਂ ਰੀਡ ਕੀਤਾ, ਵੀ ਇਹ ਇਹਨਾਂ ਨੂੰ ਇਹ ਮੌਕਾ ਕਿਵੇਂ ਮਿਲਿਆ, ਇਹਨਾਂ ਨੂੰ ਸਿਲੈਕਟ ਕਿਵੇਂ ਕੀਤਾ? ਬਈ IAS ਤਾਂ ਹੋਰ ਕੰਟਰੀ ਦੇ ਬਹੁਤ ਹੈ, ਬੰਬੇ 'ਚ ਵੀ ਹੋਰ ਬਹੁਤ ਹੋਣਗੇ, ਵਿਚਾਲ ਸਾਹਿਬ ਨੇ ਜਿਹੜੀ ਬਹੁਤ ਵਧੀਆ ਪਰਫਾਰਮ ਕੀਤਾ, ਪਰ ਇਹਨਾਂ ਦਾ ਕਿਆ ਰੀਜ਼ਨ ਸੀ ਵੀ ਉਹਨਾਂ ਨੇ ਇਹਨਾਂ ਨੂੰ ਸਿਲੈਕਟ ਕੀਤਾ? ਹਾਂਜੀ, ਮੈਂ ਜਵਾਬ ਦਿੰਦਾ ਜੀ ਇਹਦਾ ਸਵਾਲ ਦਾ ਕਿ ਜਿਹੜਾ IAS ਜਿਹੜੇ ਨੋਰਮਲ ਤੁਹਾਡੇ ਪੋਸਟਿੰਗ ਔਰ ਟ੍ਰਾਂਸਫਰ ਹੁੰਦੇ ਆ, ਉਹ ਡਿਪੈਂਡ ਕਰਦਾ ਤੁਹਾਡਾ ਪਾਸਟ ਟਰੈਕ ਰਿਕਾਰਡ ਕਿਸਾ ਹੈਗਾ। ਉਹ ਇੱਕ 99% ਉਸ ਪੋਸਟ 'ਚ ਡਿਪੈਂਡ ਕਰਦੀ ਹੈ। ਔਰ ਮੈਂ ਪਿਛਲੇ 32 ਸਾਲਾਂ 'ਚ ਮੈਂ 8 ਸਾਲ DC ਰਿਹਾ ਸ਼ਹਿਰਾਂ ਦਾ, ਔਰ ਮੇਰੀ ਹਿੰਦੁਸਤਾਨ ਸ਼ਾਇਦ ਕੋਈ ਹੋਰ ਹੀ ਅਫਸਰ ਹੋਵੇ, ਇੱਕੋ ਹੀ ਅਫਸਰ ਹੋਵੇ, ਕੋਈ ਇੱਕ ਅਧਿਕਾਰੀ ਨਾ ਹੋਵੇ ਜਿਹਨੇ ਲਗਾਤਾਰ 8 ਸਾਲ 24 ਘੰਟੇ ਦਾ ਗੈਪ ਨਾ ਪਾਉਂਦੇ ਹੋਏ 8 ਸਾਲ DC ਕੀਤਾ, 5 ਮੁੱਖ ਮੰਤਰੀਆਂ ਥੱਲੇ, ਅਲੱਗ ਅਲੱਗ ਸਰਕਾਰਾਂ ਥੱਲੇ। ਚੱਲ ਸਰ, ਆਪਣੇ ਕੋਲ ਸਿਰਫ 2-2.5 ਮਿੰਟ ਹੀ ਰਹਿ ਗਏ ਹੈ, ਅਤੇ ਮੈਂ ਤੁਹਾਨੂੰ ਇਹ ਕਹਿੰਦਾ ਕਿ ਆਹ ਕੁਐਸਚਨ ਦਾ ਆਂਸਰ ਵੀ ਜਾਰੀ ਰੱਖਿਓ, ਅਤੇ ਲਾਸਟ ਮੇਰਾ ਕੁਐਸਚਨ ਹੈ ਕਿ ਜਿਹੜਾ ਲੇਟੈਸਟ ਆਊਟ ਹੈ, ਜਿਹੜਾ ਤੂਫਾਨ ਆਇਆ ਆ ਮੁੰਬਈ ਸ਼ੋਰ 'ਤੇ ਪੈਂਦਾ ਆ, ਉਹ ਵਧੀਆ ਤੁਸੀਂ ਹੈਂਡਲ ਕਰ ਰਹੇ ਹੋ, ਐਵਰੀਬਾਡੀ ਸੇਫ ਉੱਤੇ ਕਰਕੇ, ਅਤੇ ਤੁਸੀਂ 2-2.5 ਮਿੰਟ ਹੈ ਉਹਦੇ ਵਿੱਚ ਤੁਸੀਂ ਰੈਪ ਅਪ ਕਰ। ਹਾਂਜੀ। ਸੋ ਮੈਂ ਇਸ ਤੋਂ ਪਹਿਲਾਂ ਜਦੋਂ ਇਰੀਗੇਸ਼ਨ ਸੈਕਟਰੀ ਸੀ 4 ਸਾਲ, ਉੱਥੇ ਮੈਂ 152 ਡੈਮ ਪੂਰੇ ਕੀਤੇ, 62,000 ਕਰੋੜ ਖਰਚਾ ਕਰਕੇ। ਉਹਦੇ ਵਾਸਤੇ ਮੈਨੂੰ ਨੈਸ਼ਨਲ ਵਾਟਰ ਅਵਾਰਡ ਮਿਲਿਆ ਸੀਗਾ, ਜਿਹੜਾ ਇੱਕ ਭਾਰਤ ਰਤਨ ਹੈਗਾ ਇਰੀਗੇਸ਼ਨ ਮਹਿਕਮੇ ਵਾਸਤੇ। ਉਹਦੇ ਬੇਸਿਸ 'ਤੇ ਮੈਨੂੰ ਇੱਥੇ ਚੁਣਿਆ ਗਿਆ ਕਿ ਇਹ ਬੰਦੇ ਨੇ ਡਿਲੀਵਰ ਕੀਤਾ, ਇੱਥੇ ਡਿਲੀਵਰ ਕਰੂਗਾ ਜੀ। ਔਰ ਦੂਸਰਾ ਜਿਹੜਾ ਜਿਹੜਾ ਹੁਣ ਸਾਡੇ ਪਰਸੋਂ ਸਾਈਕਲੋਨ ਆਇਆ, ਇਹ ਸਾਈਕਲੋਨ ਇੰਨਾ ਖਤਰਨਾਕ ਸੀਗਾ ਕਿ 130 ਕਿਲੋਮੀਟਰ ਸਪੀਡ 'ਤੇ, ਵਿੰਡ ਸਪੀਡ 'ਤੇ, ਵਿਲੋਸਟੀ 'ਤੇ ਵਿੰਡ ਚੱਲੀ, ਜਿਹੜੇ ਕਿ ਮੁੰਬਈ ਦੇ ਇਤਿਹਾਸ 'ਚ ਹਾਈਐਸਟ ਐਵਰ ਰਿਕਾਰਡਡ ਸਪੀਡ ਹੈਗੀ 130 ਕਿਲੋਮੀਟਰ ਪਰ ਆਵਰ। ਔਰ ਉਸ ਦਿਨ ਸਾਡੇ 214 ਮਿਲੀਮੀਟਰ ਬਾਰਿਸ਼ 3 ਘੰਟਿਆਂ 'ਚ ਹੋਈ। ਬਟ ਮੈਨੂੰ ਇਹ ਕਹਿੰਦੇ ਹੋਏ ਬੜੀ ਖੁਸ਼ੀ ਹੁੰਦੀ ਹੈਗੀ ਕਿ 2 ਕਰੋੜ ਦੀ ਆਬਾਦੀ 'ਚ ਸ਼ਾਮ ਨੂੰ ਜਦੋਂ ਸਾਈਕਲੋਨ ਖਤਮ ਹੋ ਗਿਆ, 0 ਡੈਥ ਹੋਈ। ਵਾਓ ਜੀ, ਸਲਿਊਟ ਟੂ ਯੂ। ਚੱਲ ਸਾਹਿਬ, ਤੁਸੀਂ ਸਾਰਾ ਮੈਨੇਜ ਕੀਤਾ, ਬਹੁਤ ਵਧੀਆ ਤੁਸੀਂ ਹੈਂਡਲ ਕਰ ਰਹੇ ਹੋ, ਆਈ ਹੋਪ ਕਿ ਤੁਸੀਂ ਇਸ ਤੋਂ ਬਾਅਦ ਵੀ ਤਰੱਕੀਆਂ ਕਰਦੇ ਜਾਓਗੇ। ਅਤੇ ਮੈਨੂੰ ਵੀ ਸਰਪ੍ਰਾਈਜ਼ਿੰਗਲੀ ਮੈਨੂੰ ਇਹ ਕਹਿਣਾ ਪੈ ਰਿਹਾ ਕਿ ਹਾਲੇ ਤਾਈਂ ਤੁਹਾਨੂੰ ਕਿਤੇ ਡਿਟੇਲ 'ਤੇ, ਜਦੋਂ ਇੰਡੀਆ 'ਚ ਐਡਹਾਕ ਕਹਿੰਦੇ ਆ, ਕਿਤੇ ਹੋਰ ਨਹੀਂ ਭੇਜੇਗਾ ਜਿੱਥੇ ਬਹੁਤ ਜ਼ਿਆਦਾ ਕੰਮ
ਖਰਾਬ ਹੈ ਵੱਡੀਆਂ ਸਿਟੀਆਂ ਦੇ ਵਿੱਚ, ਪਰ ਮੈਨੂੰ ਲੱਗਦਾ ਤੁਸੀਂ ਮੁੰਬਈ ਨੂੰ ਬਹੁਤ ਵਧੀਆ ਹੈਂਡਲ ਕਰ ਰਹੇ ਹੋ, ਬਹੁਤ ਵਧੀਆ ਐਲੈਬੋਰੇਟ ਕੀਤਾ। ਕੁਐਸਚਨ ਮੇਰੇ ਕੋਲ ਇੱਕ ਦੋ ਹੋਰ ਵੀ ਬਹੁਤ ਸੀ, ਪਰ ਵਕਤ ਇਜਾਜ਼ਤ ਨਹੀਂ ਦੇ ਰਿਹਾ ਸੀ। ਬਹੁਤ ਹੀ ਬਹੁਤ ਧੰਨਵਾਦੀ ਹਾਂ ਤੁਹਾਡੇ, ਅਤੇ ਅਰਦਾਸ ਕਰਦੇ ਹਾਂ ਤੁਹਾਡੀ ਅਗਲੀ ਤਰੱਕੀ ਲਈ ਵੀ, ਅਤੇ ਤੁਹਾਡੀ ਚੜ੍ਹਦੀ ਕਲਾ ਵੀ। ਅਸੀਂ ਧੰਨਵਾਦੀ ਹਾਂ ਫਿਰ, ਅਤੇ ਅਸੀਂ ਅਰਦਾਸ ਕਰਦੇ ਪਰਮਾਤਮਾ ਵਾਲੇ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਲਈ ਟਾਈਮ ਕੱਢਿਆ ਚਾਰ ਸਾਹਿਬ। ਦਰਸ਼ਕੋ, ਇਹ ਸਨ ਸਰਦਾਰ ਇਕਬਾਲ ਸਿੰਘ ਚਾਹਲ, ਜਿਹੜੇ ਕਿ ਮੁੰਬਈ ਦੇ ਵਿੱਚ BMC ਦੇ ਕਮਿਸ਼ਨਰ ਨੇ। ਬਹੁਤ ਸੋਹਣਾ ਐਲੈਬਰੇਟ ਕੀਤਾ। ਆਪਣੇ ਕੋਲ ਹੋਰ ਕੁਐਸਚਨ ਸੀ, ਵਕਤ ਇਜਾਜ਼ਤ ਨਹੀਂ ਦੇ ਰਿਹਾ। ਅਤੇ ਦਰਸ਼ਕੋ, ਅਗੇਨ ਮੈਂ ਤੁਹਾਨੂੰ ਹੱਥ ਜੋੜ ਕੇ ਕਹੂੰਗਾ ਕਿ ਵੇਸਲੇ ਹੋਣ ਦੀ ਜ਼ਰੂਰਤ ਨਹੀਂ ਹੈ। ਆਪਦਾ ਪੂਰਾ ਖਿਆਲ ਰੱਖਿਓ। ਅਗਲੇ ਹਫ਼ਤੇ ਕਿਸੇ ਨਵੇਂ ਮਹਿਮਾਨ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤਾਈਂ ਆਪਦਾ ਪੂਰਾ ਖਿਆਲ ਰੱਖਿਓ। ਮੈਨੂੰ ਗੁਰਲਾਲ ਨੂੰ ਦਿਓ ਇਜਾਜ਼ਤ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ ਅਤੇ ਸ਼ਬਾ ਖੈਰ।